एक दलेर कुड़ी की कहानी दिखावांगे। फादर साहब वो कुड़ी दे ट्रक ड्राइवर होंदे है। पांच उह भैणां होंदियां ने। 16 साल की वह धी की उम्र होंदी है जदों आप तो वड्डी उम्र के शख्स नाल उहदा विआह कर दित्ता जांदा है। पांच असी भैणां सी, एक साडा भरा, डैडी साडे ट्रक ड्राइवर, ते मैं प्लस टू च होई सी हजे जदों मेरा रिश्ता कर दिता रिश्तेदारां ने। किन्ने साल की उम्र सी? 16 साल की सी, 17वां लगा सी। मेरे तो जे तुसी कहो भी जेडे माँ बाप आ ना, मैं वह भी मेरे हसबेंड ही आ, मेरे घर वाले ही मेरा माँ बाप आ। मैं अपनी माँ नाल मेरा इन्ना लगाव नहीं हैगा। जेड़ा मैनू माँ वांगू समझाया, प्यो वांगू झड़किया, वह मेरे हसबेंड ने किया। पालिया पनोसिया मेरे हसबेंड ने आ, क्योंकि जो मैं अपने विआह की मूवी देखती हूँ, मैं न्याणे वांगू विआह वाले दिन नच्चण लगी हुई हूँ। कि घर वाली है जी, उस टाइम अज तो 20-21 साल विआह नू हो गया, भी उस टाइम नचदी हुंदी सी, उस टाइम एडा घुंड कढ़ के मतलब बोलदियां नहीं सी हुंदियां उस टाइम तक कुड़ियां। मैं उन्हां दे नाल नच्चण लगी हूँ विआह वाली मूवी विच। मतलब कि मैनू ऐ लोग कहिंदे आ भी इहनू तां वड्डी वी कुलदीप नू दिलावर ने किया। लोग तो ऐं बथेरा कुछ बोलते सी जदों असी जाईदा सी पिंड दे वी लोग। मेरिया जिहड़ियां हुण बहुत अच्छियां फ्रेंड्स सर्कल आ मेरा, वह भी उस टाइम कहिंदियां हुंदियां सी भई हाए, असी उस टाइम सोचदियां हुंदियां सी कित्थे कुलदीप लै, भाजी दिलावर की उम्र एडी है ते कुलदीप की इन्नी क न्याणी उम्र, हाए कित्थे इह बेचारी फस गई इन्हां दे आ के। मैनू ऐ लोग हुण मैनू दसदे आ लोग, उह वी असी ऐ सोचदे हुंदे सी भई इहनूं कित्थे रहिणा, लै रहि जाऊगी इह, मैनू तो उम्मीद नहीं, लै कल दी छोकरी आ, प्लस वन प्लस टू च पढ़ती आ, इहदी तां किते होर पासे गलबात होनी आ, नठ नुठ जाऊगी, इह नहीं रहिंदी इहदे। पर मैं थोनू पहला भी दस्या, मैं हुण भी कहनी आ वे पता नहीं उस बंदे दी किद्दां दी सोच आ किद्दां दी नहीं। जे इहने मैनू बन्न के रख लिया, मैं रात नू जदों असी ना सौणा कोठे ते सौणा जां अपने रूम च सौणा, तां मेरे हसबैंड ने, मैं अपने हसबैंड नू कहणा मेरा गीत सुण लो इक, तां उन्हां ने कहना लै सुणा दे। उन्हां ने अमृता विर्क मैनू बड़ी पसंद आ, एक गीत गाणा मैं 20-25 गीत अमृता विर्क दे सुणा देने, तां उन्हें बेचारे ने कन्नां च उंगलां लैके एक दो सुण के बह जाणा। मैं कुलदीप बस कर हुण मोहरे बीबी बैठी होनी आ दरवाजे दे, तूं सवेर नूं साडे छित्र पवाऊंगी। मेरी आवाज़ वा, बोलण दा ढंग तरीका वह इदां दा आ वी मैं मतलब कि लगता लोगों को बहुत ज़्यादा गुस्से वाली है। जो मैं किसी सैट पर भी जाती हूँ सारे पहली बार देख के कितनी आकड़खोर जनानी है, पर मैं इदा का कुछ नहीं है। हाँ फोन आए कई कहड़ा कंजर किता, सरपंची तक तो ठीक सी, बैंक च नौकरी इन्नी की खुल खेल दे रखी है इनू, भी क्यों ये तुसी कर रहे हो, यू कंजर किते च पाउण लगा आ, इन्हें तेरे हुण रहना नहीं किते ना किते। मतलब कि मेरा बेटा आ जां बेटे नूं वीडियो दिखा लेणियां सेंड कर देणियां व्हाट्सएप ते, बे आ देख लै तेरी मम्मी इदां उत्थे आ करदी सी, ते इह तां हुण तेरे हत्थों गई, बई इह नहीं हुण बढ़दी घर, बई आ कंजर कित्ता छड्ड दे, तू सरपंच वां की वीडियो बनाउणी आ, की टीवी सीरियल विच जाण लग पई। पर जदों मैं सरपंच बन गई, मैं थाने दे भी आपे काम किए, दुआरे दे भी आपे काम किए, पिंड च जिथे लेडीज़ की लड़ाई सी उत्थे भी मैं जाती सी, जिथे बंदियां की लड़ाई सी उत्थे भी मैं जाती सी, झंबे भी है दो चार बंदे, इदां दी गल नहीं, लेडीज़ भी मारे थप्पड़ थुप्पड़ दो चार वारी, हालात ही कुछ इदां दे हो गए सी। मेरे हसबैंड अज तो 5 साल पहला बीमार हो गया सी, उनका PGI तो ट्रीटमेंट चलता सी, भी अज रात नूं असीं सुते हाँ, दिन चढ़दे नूं खरिया उन्होंने होना खरिया नहीं होना, क्योंकि उन्होंने सोजिश इन्नी आ गई सी पूरी बॉडी ते, अलर्जी टाइप कुछ इदा का हो गया सी। मतलब मेरा दिल वा जिहड़ा अंदरों ना मतलब कि एन इदा कट्ठा हो गया सी वी हुण मेरी जिंदगी खत्म आ इत्थे, भी जिस बंदे ने इन्ने सालों तो मैनूं सपोर्ट की है शायद पता नहीं मैं नहीं रहना जां इन्हें नहीं रहना, उस टाइम वो हालात हो गए सी मेरे, भी मैं मेरा सोचण शक्ति आ बिल्कुल मेरा दिमाग डेड हो गया सी, भी ये बीमार रहे ने साडा की बनूगा, मेरे बच्चे छोटे ने, भी मैं मौके की सरपंच हाँ, मैं की करूँगी। वह हालात में किसी ने साडा साथ नहीं दिता, जे तो भी मंगे बस पैसे जवाब ही दिता, लै ये तो बीमार वा हुण की बनूगा, लै इन्हें कित्थों मोड़ने आ, की पता बंदा हैगा कि नहीं हैगा, कल मर मुर गया तो फिर की करांगे, कित्थों मोड़ूगे ये पैसे, इन्हें कित्थों मोड़ देने, इन्हें न्याणे पालने कि कर्जा लाउणा कि अपने बंदे का इलाज कराऊगी, ये मैनू कहिंदे सी रिश्तेदार। तो थोड़े दिन होए आ मतलब कि सियाणा बियाणा 60 साल तो होना बंदा, मतलब कि वह कोल बैठ गया, मैं भरी बस से चपेड़ मारती वो, मतलब मैं इन्ना गुस्सा आया ना बहुत ज़्यादा, मेरे कोल बैठ गया, मेरे कोल बैग सी, मैनू कहिंदा बैग मेरे कोल फड़ा दो, मैं उनको फड़ा दिता, मैं थोड़ा औखी होकर बैठी सी सीट पर, मैनू कहिंदा फड़ा दो बैग च, फड़ाउण लगे ने बैग, मैनू ना गलत हरकत की, तो रश घट गया सी बस में, भीड़ घट गई सी, तो मैं उठ के मैं तू इतों पहली, मैं उन्होंने पहला प्यार नाल कहा, मैं देख भीरे तू इतों उठना कि दूजी तरह बैठा वा, कहना मैं नहीं उठता, मैं बैग ही चुप करके मैं क्यों बस जलूस क्ढना,
फिर मैं दूजी बार फिर उन्हें मतलब कि जो गलत हरकत की मैं फिर उन्होंने कहा, मैं कहा भी हट जा, मैं तेन कहता कबीलदार घर का लगदा तू, मैं भी कबीलदार नहीं हाँ, मैं चंगा नहीं लगता, बराबर के न्याणे आ तेरे भी होणगे मेरे भी होणगे। वह बंदे ने फिर मतलब कि ड्रिंक की सी, मैं समझ गई भी ड्रिंक, फिर जो नहीं हटिया मैं बट के चपेड़ मारती। फिर कंडक्टर आया कहिंदा भैन जी तुसीं रोज़ दे सफ़र करन वाले आ, छड्डो परे रहण दो, इहनां तां ड्रिंक कीती आ। मैं कहा ड्रिंक तां मैं दो मिंटां च इहदी दारू ला दूं, ते चपेड़ मार के फिर उह ताकी चों थल्ले डिग गए। कंडक्टर ने दुबारा बिठाता सी उहनूं बस विच, मेरे तों दूर बिठाया सी। फिर दो तीन लेडीज़ इदां दीआं सीगीआं जिहड़ीआं मैनूं चंबणीआं पै गईआं, उहनां ने सिचुएशन ही इदां दी पैदा कर दित्ती सी वी मैनूं उहनां दे थापड़े लाउणे पए। वह बोलदियां ज़्यादा सी, पिंड दे कुछ कु सियाणे बंदिआं नूं बोल रहीआं सी। मैं उहनूं दो चार वारी समझाया वी देख भैणे ऐं बोलना, पिंड दे मोहतबर बंदे ने भी ऐं चंगा नहीं लगता तू बोलदी, नहीं जी मैं तो ऐं बोलूंगी, मैं ही ऐं बोलूंगी, सरपंच नहीं है तू ऐं तू ऐं तू कह के गल की दे, तेरे थापड़ा दे थापड़ा दो चार फिर थप्पड़ मारने पे वे भी नहीं कुलदीप छड़ दे परे। हुण इहदी इहनूं की इहनूं अकल ही इन्नी क लेडीज़ नूं आपां की कर सकते हैं। फिर भी पर उहदे दो चार बेचारी दे लग गईआं सी, हुण मैनूं फील हुंदा चल कहनूं बेचारी दे मारनीआं सी। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਘੰਟ ਪੰਜਾਬੀ। ਅੱਜ ਇੱਕ ਦਲੇਰ ਕੁੜੀ ਦੀ ਕਹਾਣੀ ਦਿਖਾਵਾਂਗੇ। ਫਾਦਰ ਸਾਹਿਬ ਉਹ ਕੁੜੀ ਦੇ ਟਰੱਕ ਡਰਾਈਵਰ ਹੁੰਦੇ ਆ, ਪੰਜ ਉਹ ਭੈਣਾਂ ਹੁੰਦੀਆਂ ਨੇ, 16 ਸਾਲ ਦੀ ਉਹ ਧੀ ਦੀ ਉਮਰ ਹੁੰਦੀ ਹੈ ਜਦੋਂ ਆਪ ਤੋਂ ਵੱਡੀ ਉਮਰ ਦੇ ਸ਼ਖਸ ਨਾਲ ਉਹਦਾ ਵਿਆਹ ਕਰ ਦਿੱਤਾ ਜਾਂਦਾ। ਪਰ ਉਹ ਰਿਸ਼ਤਾ ਬਹੁਤ ਇੰਨਾ ਕੁ ਵਧੀਆ ਬਣਦਾ ਕਿ ਉਹਨਾਂ ਦੀ ਮੁਹੱਬਤ ਦੀ ਲੋਕ ਮਿਸਾਲ ਦਿੰਦੇ ਆ। ਉਹ ਭੈਣ ਹੋਰੀ ਆਪ ਵੀ ਪਿੰਡ 'ਚ ਸਰਪੰਚ ਰਹਿੰਦੇ ਆ ਅਤੇ ਸਰਪੰਚੀ ਵੀ ਬੜੇ ਵਧੀਆ ਤਰੀਕੇ ਨਾਲ ਕਰਦੇ ਆ। ਅੱਜ ਇੱਕ ਉਹੀ ਕੁੜੀ ਦੀ ਕਹਾਣੀ ਦਿਖਾਵਾਂਗੇ ਜਿਹਨੂੰ ਤੁਸੀਂ ਅਕਸਰ ਸ਼ਾਰਟ ਫਿਲਮਾਂ ਦੇ ਵਿੱਚ ਦੇਖਦੇ ਹੋ। ਕੁਲਦੀਪ ਕੌਰ ਦਸਾਂਝ ਉਹਨਾਂ ਦਾ ਨਾਮ ਹੈ, ਜਿਹਨੂੰ ਬਹੁਤ ਚੁਲਬੁਲਾ ਕਰੈਕਟਰ ਜਾਂ ਮਾਂ ਦਾ ਕਰੈਕਟਰ ਕਰਦੇ ਹੋਏ ਤੁਸੀਂ ਦੇਖਿਆ ਹੋਊਗਾ। ਅੱਜ ਮੇਰੇ ਨਾਲ ਭੈਣ ਕੁਲਦੀਪ ਕੌਰ ਦਸਾਂਝ ਹੋਰੀ ਮੌਜੂਦ ਨੇ। ਭੈਣੇ ਬਹੁਤ ਬਹੁਤ ਸਵਾਗਤ ਹੈ, ਪਹਿਲਾਂ ਤਾਂ ਘੰਟ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਤੁਸੀਂ? ਬਹੁਤ ਵਧੀਆ ਜੀ, ਤੁਸੀਂ ਦੱਸੋ ਕਿ ਠੀਕ ਹੋ ਜੀ? ਬਹੁਤ ਵਧੀਆ, ਛੱਡਦੀ ਕਲਾ। ਅਤੇ ਭੈਣੇ ਜ਼ਿੰਦਗੀ ਦੀ ਕਹਾਣੀ ਕਿਵੇਂ ਦੀ ਹੁੰਦੀ ਹੈ? ਜਿਵੇਂ ਤੁਸੀਂ ਮੈਨੂੰ ਸ਼ੁਰੂ ਦੇ ਵਿੱਚ ਦੱਸਿਆ ਹੈ ਨਾ, ਪੰਜ ਭੈਣਾਂ ਹੋਣੀਆਂ, ਪਰਿਵਾਰ ਦੇ ਹਾਲਾਤ ਠੀਕ ਨਾ ਹੋਣੇ ਅਤੇ ਪਿਓ ਟਰੱਕ ਡਰਾਈਵਰ ਹੋਣਾ, ਕੀ ਕਹਾਣੀ ਸੀ ਸਾਰੀ? ਸ਼ੁਰੂ ਕਿਵੇਂ ਹੁੰਦੀ ਹੈ ਇਹ ਕਹਾਣੀ ਜ਼ਿੰਦਗੀ ਦੀ? ਮੇਰਾ ਜਨਮ ਰਟੈਂਡਾ ਜ਼ਿਲ੍ਹਾ ਨਵਾਂਸ਼ਹਿਰ 'ਚ ਹੋਇਆ। ਪੰਜ ਅਸੀਂ ਭੈਣਾਂ ਸੀ, ਇੱਕ ਸਾਡਾ ਭਰਾ, ਡੈਡੀ ਸਾਡੇ ਟਰੱਕ ਡਰਾਈਵਰ, ਅਤੇ ਘਰ ਦੇ ਹਾਲਾਤ ਠੀਕ ਸੀ, ਬਹੁਤੇ ਵਧੀਆ ਵੀ ਨਹੀਂ ਸੀ, ਬਹੁਤੇ ਘਟੀਆ ਵੀ ਨਹੀਂ ਸੀ। ਬਾਬਾ ਜੀ ਮੇਰੇ, ਦਾਦਾ ਜੀ ਦੁਬਈ ਰਹਿੰਦੇ ਸੀ, ਉਹਨਾਂ ਦੀ ਸਹਾਇਤਾ ਨਾਲ ਸਾਰਾ ਚੱਲੀ ਜਾਂਦਾ ਸੀ, ਪਰ ਬਹੁਤੇ ਆਪਾਂ ਵਧੀਆ ਨਹੀਂ ਕਹਿ ਸਕਦੇ ਹਾਲਾਤ। ਹਾਂ, ਪੰਜ ਭੈਣਾਂ ਸੀ, ਪੜ੍ਹਦੀਆਂ ਸੀ, ਸਭ ਤੋਂ ਵੱਡੀ ਮੈਂ ਸੀ, 10 ਕਰ ਲਈਆਂ, ਅਤੇ ਫਿਰ ਪਹਿਲੀ ਪਲੱਸ 1 ਮੇਰੇ ਸਕੂਲ 'ਚ ਮੇਰੀ ਸੀ। ਅਤੇ ਫਿਰ ਉਸ ਟਾਈਮ ਕਾਫੀ ਵਿਰੋਧ ਹੋਇਆ ਵੀ ਨਹੀਂ, ਪਲੱਸ 1 'ਚ ਲਾਉਣਾ ਨਹੀਂ, ਘਰ ਦੀਆਂ ਭੂਆ ਨੇ 10-10 ਕੀਤੀਆਂ ਆ ਅਤੇ ਭਤੀਜੀਆਂ ਕਿਵੇਂ 12-12 ਕਰ ਲੈਣਗੀਆਂ, ਬਸ 10 ਪੜ੍ਹਾ ਕੇ ਘਰ ਬਿਠਾ ਲਓ। ਅਤੇ ਮੇਰੇ ਟੀਚਰ ਮੈਨੂੰ ਉਸ ਟਾਈਮ ਲੈਣ ਆਏ ਘਰ 'ਚੋਂ ਵੀ ਨਹੀਂ, ਪਲੱਸ 2 ਕਰਾਓ ਤੁਸੀਂ ਕੁੜੀ ਨੂੰ, ਘੱਟੋ ਘੱਟ ਪਿੰਡ 'ਚ ਸਕੂਲ ਆ, ਤੁਸੀਂ ਪਲੱਸ 2 ਦਾ ਕਰਵਾਓ। ਅਤੇ ਫਿਰ ਟੀਚਰਾਂ ਦੀ ਸਹਾਇਤਾ ਨਾਲ ਮੈਂ ਪਲੱਸ 1 ਅਤੇ ਪਲੱਸ 2 ਪੜ੍ਹਾਈ ਨਾ ਕਰਾਉਣ ਦਾ ਕਾਰਨ ਕੀ ਸੀ? ਜਾਂ ਤੁਸੀਂ ਅਨਪੜ੍ਹਤਾ ਕਹਿ ਲਓ, ਜਾਂ ਗਰੀਬੀ ਕਹਿ ਲਓ, ਜਾਂ ਫਿਰ ਇਹ ਕਹਿ ਲਓ ਵੀ ਬੱਚਾ ਕਿਸੇ ਦਾ ਪੜ੍ਹ ਕਿੱਦਾਂ ਜਾਵੇ। ਜਿਨ੍ਹਾਂ ਨੇ ਮੇਰੀ ਰੋਕ ਟੋਕ ਕੀਤੀ ਸੀ ਉਸ ਟਾਈਮ, ਉਹਨਾਂ ਦੀਆਂ ਕੁੜੀਆਂ ਆਪ BA MA EMA ਨੇ। ਹੁਣ ਜੇ ਪੁੱਛਣ ਵਾਲਾ ਹੋਵੇ ਵੀ ਹੁਣ ਤੁਸੀਂ ਆਪਣੀਆਂ ਕੁੜੀਆਂ ਕਿਉਂ ਵੀ ਪਲੱਸ 2 ਤੋਂ ਬਾਅਦ ਪੜ੍ਹਾਈਆਂ, ਮੇਰੀ ਵਾਰ ਨੂੰ ਤਾਂ ਤੁਹਾਨੂੰ ਪਲੱਸ 1 ਵੀ ਚੁੱਭਦੀ ਸੀ ਵੀ ਪਲੱਸ 1 'ਚ ਲਾਉਣਾ ਹੀ ਨਹੀਂ ਕੁੜੀ ਨੂੰ। ਅਤੇ ਹੁਣ ਉਹਨਾਂ ਨੇ MA ਟੀਚਰ ਨੇ, ਗੌਰਮੈਂਟ ਜੋਬ 'ਚ ਨੇ, ਵੀ ਆਪਣੀਆਂ ਕੁੜੀਆਂ ਤੁਸੀਂ ਕਿਉਂ ਪੜ੍ਹਾਈਆਂ ਇੰਨੀਆਂ? ਪਰਿਵਾਰ ਵਾਲੇ ਨੇ, ਪਰਿਵਾਰ 'ਚ ਇੰਨੀ ਚੱਲਦੀ ਨਹੀਂ ਸੀ ਕਿਸੇ ਦੀ ਕਿ ਤੁਹਾਨੂੰ ਪੜ੍ਹਾ ਸਕਦੇ? ਨਹੀਂ, ਡੈਡੀ ਮੇਰੇ ਬਾਹਰ ਰਹਿੰਦੇ ਸੀ, ਟਰੱਕ ਡਰਾਈਵਰ ਸੀ, ਬਾਬਾ ਵੀ ਮੇਰਾ ਬਾਹਰ ਰਹਿੰਦਾ ਸੀ, ਘਰ 'ਚ ਲੇਡੀਜ਼ ਸੀ, ਮੰਮੀ ਸੀ, ਮੰਮੀ ਸਾਡੇ ਥੋੜ੍ਹੇ ਜਿਹਾ ਭਲੇ ਮਾਨਸ ਸੀ, ਦਾਦੀ ਵੀ ਭਲੇ ਮਾਨਸ ਸੀ, ਇਸ ਕਰਕੇ ਫਿਰ ਸਾਰਾ ਰਿਸ਼ਤੇਦਾਰਾਂ ਦਾ ਬੋਲਬਾਲਾ ਸੀ, ਚੱਲਦੀ ਸੀ। ਬਿਲਕੁਲ ਜੀ, ਰਿਸ਼ਤੇਦਾਰਾਂ ਦੀ ਚੱਲਦੀ ਸੀ ਘਰ 'ਚ, ਇਸ ਕਰਕੇ ਫਿਰ ਜ਼ਿਆਦਾ ਦਬਦਬਾ ਬਣਿਆ ਹੋਇਆ ਸੀ ਰਿਸ਼ਤੇਦਾਰਾਂ ਦਾ, ਨਹੀਂ ਸੀ ਇੰਨੀ ਪੁੱਗਦੀ ਸਾਡੀ, ਜੋ ਰਿਸ਼ਤੇਦਾਰ ਕਹਿੰਦੇ ਸੀ ਉਹੀ ਹੁੰਦਾ ਸੀ। ਤੇ ਫਿਰ ਭੈਣੇ ਉਸ ਤੋਂ ਬਾਅਦ ਕੀ ਹੁੰਦਾ ਜਦੋਂ 10ਵੀਂ ਤੋਂ ਬਾਅਦ ਤੁਹਾਨੂੰ ਘਰੇ ਬਿਠਾ ਲਿਆ ਜਾਂਦਾ? ਉਸ ਤੋਂ ਬਾਅਦ ਮੇਰੇ ਟੀਚਰ ਮੈਨੂੰ ਲੈਣ ਆਏ, ਤੇ ਉਹਨਾਂ ਨੇ ਸਪੋਰਟ ਮੈਨੂੰ ਬਹੁਤ ਕਰੀ, ਮੈਂ ਗੇਮਾਂ 'ਚ ਬਹੁਤ ਅੱਛੀ ਸੀ, ਪੜ੍ਹਨ 'ਚ ਵੀ ਠੀਕ ਸੀ, ਤੇ ਮੈਂ ਪਲੱਸ 2 'ਚ ਹੋਈ ਸੀ ਹਜੇ ਜਦੋਂ ਮੇਰਾ ਰਿਸ਼ਤਾ ਕਰ ਦਿੱਤਾ ਰਿਸ਼ਤੇਦਾਰਾਂ ਨੇ। ਕਿੰਨੇ ਸਾਲ ਦੀ ਉਮਰ ਸੀ? 16 ਸਾਲ ਦੀ ਸੀ, 17ਵਾਂ ਲੱਗਾ ਸੀ ਜਦੋਂ ਕਰ ਦਿੱਤਾ ਸੀ ਰਿਸ਼ਤਾ। ਤੇ ਫਿਰ ਮੇਰਾ ਵਿਆਹ ਹੋ ਗਿਆ 2001 'ਚ ਹੋਇਆ ਸ਼ਾਇਦ, 2003 'ਚ ਮੈਂ ਪਲੱਸ 2 ਕੀਤੀ ਆ। ਅੱਛਾ। ਹਾਂਜੀ, ਅਤੇ ਫਿਰ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਵੀ ਹਾਲਾਤ ਠੀਕ ਸੀ ਸਹੁਰੇ ਪਰਿਵਾਰ ਦੇ, ਪਰ ਜਿਹੜੇ ਹਸਬੈਂਡ ਆ ਉਹ ਬਹੁਤ ਵਧੀਆ ਮਿਲੇਗਾ, ਬਹੁਤ ਹੀ ਜ਼ਿਆਦਾ ਵਧੀਆ। ਗੱਲ ਸੁਣਨ 'ਚ ਇਹ ਵੀ ਹੈ ਜਿਵੇਂ ਮੈਨੂੰ ਤੁਸੀਂ ਦੱਸਿਆ ਹੈ ਨਾ ਕਿ ਰਿਸ਼ਤੇਦਾਰਾਂ ਨੇ ਲੱਭਿਆ ਸੀ ਤਾਂ ਉਹ ਵੀ ਮੈਥੋਂ ਵੱਡੀ ਉਮਰ ਦਾ ਲੱਭਿਆ ਸੀ ਹੈ ਨਾ, ਪਰ ਉਹ ਸਾਡਾ ਰਿਸ਼ਤਾ ਬਹੁਤ ਸੋਹਣਾ ਬਣਿਆ, ਬਹੁਤ ਹੀ ਜ਼ਿਆਦਾ ਵਧੀਆ। ਹੁਣ ਤੱਕ ਮਤਲਬ ਕਿ ਉਹਨਾਂ ਨੇ ਤਾਂ ਕਦੀ ਮੈਨੂੰ ਝਿੜਕਾ ਵੀ ਨਹੀਂ ਮਾਰ ਕੇ ਦੇਖਿਆ, ਹਜੇ ਮੇਰਾ BP ਹਾਈ ਹੋਈ ਹੋ ਜਾਵੇ ਤਾਂ ਮੈਂ ਬੋਲ ਵੀ ਪੈਂਦੀ ਹਾਂ,
ਤਾਂ ਪਰ ਉਹਨਾਂ ਨੇ ਤਾਂ ਕਦੀ ਅੱਜ ਤੱਕ ਮੈਨੂੰ ਕੁਛ ਕਿਹਾ ਹੀ ਨਹੀਂ। ਉਹ ਤਾਂ ਇੰਨੇ ਪਰਸਨ ਨੇ, ਡਬਲ ਐਮ ਏ ਕਰ ਰੱਖੀ ਹੈ ਮੇਰੇ ਹਸਬੈਂਡ ਨੇ ਅਤੇ ਪੜ੍ਹੇ ਲਿਖੇ ਨੇ, ਉਹਨਾਂ ਨੇ ਮੈਨੂੰ ਵੱਡਾ ਕੀਤਾ, ਉਹਨਾਂ ਨੇ ਮੈਨੂੰ ਮਤਲਬ ਕਿ ਮੈਂ ਉਹਨਾਂ ਦੀ ਕੀ ਸਿਫਤ ਕਰਾਂ, ਮੈਨੂੰ ਮੇਰੇ ਕੋਲ ਸ਼ਬਦ ਹੈ ਨਹੀਂ ਆਪਣੇ ਹਸਬੈਂਡ ਲਈ ਬੋਲਣ ਲਈ। ਮੇਰਾ ਵਿਆਹ ਹੋ ਗਿਆ, ਵਧੀਆ ਚੱਲੀ ਗਈ ਲਾਈਫ, ਹਾਲਾਤ ਉੱਥੇ ਦੇ ਵੀ ਠੀਕ ਠਾਕ ਹੀ ਸੀ, ਬਹੁਤੇ ਵਧੀਆ ਨਹੀਂ ਸੀ। ਪਰ ਕਹਿੰਦੇ ਹੁੰਦੇ ਆ ਵੀ ਗਰੀਬੀ ਘੱਟ ਹੋ ਜਾਂਦੀ ਆ, ਬੰਦੇ ਦੀ ਤੰਗੀ ਨਹੀਂ ਘੱਟ ਹੁੰਦੀ, ਪਰ ਉਹਨਾਂ ਨੇ ਮੈਨੂੰ ਕੋਈ ਤੰਗੀ ਆਉਣ ਨਹੀਂ ਦਿੱਤੀ। ਮੇਰੇ ਹਸਬੈਂਡ ਨੇ ਬੱਚੇ ਹੋ ਗਏ, ਫਿਰ ਬੈਂਕ 'ਚ ਜੋਬ ਲੱਗ ਪਈ ਕਰਨ। ਮੈਂ 9 ਸਾਲ ਖਟਕੜ ਕਲਾ ਭਗਤ ਸਿੰਘ ਦੇ ਪਿੰਡ ਮੈਂ ਜੋਬ ਕੀਤੀ, ਸਰਪੰਚ ਬਣ ਗਏ। ਇਹ ਸਰਪੰਚ ਵਾਲਾ ਕਿੱਸਾ ਸ਼ੁਰੂ ਕਿਵੇਂ ਹੁੰਦਾ ਹੈ ਨਾ, ਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਵਿਆਹੇ ਜਾਂਦੇ ਹੋ ਹੈ ਨਾ, ਮਿਹਨਤਾਂ ਕਰਦੇ ਹੋ ਦੋਨੇ ਜਣੇ, ਮਿਹਨਤ ਕਰਦੇ ਹੋ ਹੈ ਨਾ। ਦੁਕਾਨ ਕੀਤੀ ਮੈਂ ਮਨਿਆਰੀ ਦੀ ਪਿੰਡ 'ਚ, ਅੱਡੇ 'ਚ ਸਟੇਸ਼ਨਰੀ ਮਨਿਆਰੀ। ਅੱਛਾ, 3-4 ਸਾਲ ਉਹ ਕੀਤੀ, ਕਿਉਂਕਿ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਸੀ। ਇੱਕ ਮੇਰੇ ਹਸਬੈਂਡ ਚਾਹੁੰਦੇ ਸੀ ਵੀ ਮੈਂ ਬਾਹਰ ਨਿਕਲਾਂ ਕਿਸੇ ਨਾ ਕਿਸੇ ਤਰ੍ਹਾਂ, ਵੀ ਘਰ ਬੈਠੀ ਆ, ਪਲੱਸ ਟੂ ਕਰਾਤੀ ਆ, ਉਹਨੇ ਬੀ ਏ 'ਚ ਮੇਰੀ ਐਡਮਿਸ਼ਨ ਕਰਾਤੀ। 1 ਸਾਲ ਮੈਂ ਕਾਲਜ ਗਈ, ਮੁੜ ਕੇ ਮੇਰੇ ਬੱਚਾ ਹੋ ਗਿਆ, ਬੇਬੀ ਹੋ ਗਈ, ਮੇਰੇ ਬੇਟੀ ਹੋ ਗਈ, ਮੇਰੇ ਬੇਟਾ ਹੋ ਗਿਆ, ਮੇਰੇ ਤੋਂ ਨਹੀਂ ਬੀ ਏ ਕੰਪਲੀਟ ਹੋਈ। ਅਤੇ ਫਿਰ ਮੈਂ ਪਲੱਸ ਟੂ ਹੀ ਮਤਲਬ ਫਿਰ ਉਸ ਨਾਲ ਉਹਨਾਂ ਨੇ ਮੈਨੂੰ ਦੁਕਾਨ ਪਾ ਕੇ ਦਿੱਤੀ ਪਿੰਡ 'ਚ, ਸਟੇਸ਼ਨਰੀ ਸਕੂਲ ਆ ਸਾਡੇ ਪਲੱਸ ਟੂ ਤੱਕ, ਉਹਦੇ ਸਾਹਮਣੇ ਮੈਨੂੰ ਦੁਕਾਨ ਪਾ ਕੇ ਦਿੱਤੀ, ਵਧੀਆ ਚੱਲ ਪਈ ਦੁਕਾਨ। ਫਿਰ ਮੇਰੇ ਦਿਓਰ ਦੀ ਡੈਥ ਹੋ ਗਈ ਸੀ, ਉਹਦੇ ਕਰਕੇ ਮੈਨੂੰ ਦੁਕਾਨ ਛੱਡਣੀ ਪਈ, ਅਤੇ ਅਸੀਂ ਮਕਾਨਾਂ ਦਾ ਕੰਮ ਛੇੜ ਲਿਆ ਸੀ, ਫਿਰ ਉਹਦੇ ਕਰਕੇ ਮੇਰਾ ਬਹੁਤਾ ਫਿਰ ਕੰਮ ਉਹ ਡਾਊਨ ਹੋ ਗਿਆ। ਉਸ ਤੋਂ ਬਾਅਦ ਮੈਂ ਬੈਂਕ 'ਚ ਨੌਕਰੀ ਕਰਨ ਲੱਗੀ, 9 ਸਾਲ ਮੈਂ ਲਗਾਤਾਰ ਬੈਂਕ 'ਚ ਨੌਕਰੀ ਕੀਤੀ। ਫਿਰ ਮੈਂ ਐਕਟਿੰਗ ਲਾਈਨ ਵਿੱਚ ਜਦੋਂ ਆਈ ਸਰਪੰਚੀ ਤੋਂ ਬਾਅਦ, ਜੇ ਇੱਥੇ ਸਰਪੰਚ ਵਾਲੇ ਕਿਸੇ ਦਾ ਜ਼ਿਕਰ ਕਰੀਏ ਹੈ ਨਾ, ਇਹ ਖਿਆਲ ਕਿਹਦਾ ਸੀ ਕਿ ਤੁਹਾਨੂੰ ਸਰਪੰਚ ਬਣਾਇਆ ਜਾਵੇ? ਤੁਹਾਡੇ ਹਸਬੈਂਡ ਦਾ ਸੀਗਾ ਜਾਂ ਪਿੰਡ ਵਾਲਿਆਂ ਦਾ ਸੀਗਾ? ਨਹੀਂ, ਇਹ ਖਿਆਲ ਪਿੰਡ ਵਾਲਿਆਂ ਦਾ ਸੀ। ਪਿੰਡ ਵਾਲੇ ਸਾਡੇ ਘਰੇ ਆਉਂਦੇ ਸੀ ਬਈ ਕੁਲਦੀਪ ਨੂੰ ਸਰਪੰਚ ਬਣਾਉਣਾ, ਐਤਕੀ ਲੇਡੀਜ਼ ਦੀ ਵਾਰੀ ਆ ਸਰਪੰਚ ਬਣਨ ਦੀ। ਅਤੇ ਮੇਰੀ ਸੱਸ ਅਤੇ ਮੇਰੇ ਹਸਬੈਂਡ ਚਾਹੁੰਦੇ ਸੀ, ਮੇਰੇ ਹਸਬੈਂਡ ਤਾਂ ਚਾਹੁੰਦੇ ਸੀ ਅੰਦਰੋਂ ਵੀ ਸਰਪੰਚ ਬਣਾ, ਮੇਰੀ ਸੱਸ ਸਹੁਰਾ ਦਿਓਰ ਜੇਠ ਨਹੀਂ ਸੀ ਚਾਹੁੰਦੇ। ਉਹਨਾਂ ਨੂੰ ਪਤਾ ਸੀ ਵੀ ਇਹਦਾ ਸੁਭਾਅ ਆ ਜਿਹੜਾ ਉਹ ਚੁਲਬੁਲਾ ਆ, ਇਹ ਤੋਂ ਸਰਪੰਚ ਹੀ ਹੋਣੀ ਨਹੀਂ। ਪਰ ਪਤਾ ਨਹੀਂ ਉਹ ਪਰਮਾਤਮਾ ਦੀ ਕਿਰਪਾ ਨਾਲ, ਰਾਜਾ ਸਾਹਿਬ ਦੀ ਕਿਰਪਾ ਨਾਲ ਕੀ ਗੇੜ ਖਾਧਾ ਵੀ ਮੇਰਾ ਸੁਭਾਅ ਇੱਕਦਮ ਚੇਂਜ ਹੋ ਗਿਆ ਸਰਪੰਚੀ ਵਿੱਚ ਪੈਣ ਕਰਕੇ। ਥੋੜ੍ਹਾ ਮਤਲਬ ਕੀ ਕਹਿ ਦਿੰਦੇ ਅੜਬ ਟਾਈਪ ਦੀ ਆ, ਪਰ ਇੱਦਾਂ ਦਾ ਕੁਛ ਨਹੀਂ ਹੈਗਾ, ਮੈਂ ਸਿਰਫ ਮੂੰਹ 'ਤੇ ਗੱਲ ਕਰ ਦਿੰਦੀ ਹਾਂ। ਮੇਰਾ ਸੁਭਾਅ ਬਹੁਤ ਹੀ ਮਤਲਬ ਕਿ ਨੋਰਮਲ ਆ, ਨਹੀਂ ਮੈਂ ਗੁੱਸਾ ਨਹੀਂ ਇੰਨਾ ਹੁੰਦੀ, ਪਰ ਮੇਰੇ ਜਿਹੜੀ ਮੇਰੀ ਆਵਾਜ਼ ਵਾ, ਬੋਲਣ ਦਾ ਢੰਗ ਤਰੀਕਾ, ਉਹ ਇੱਦਾਂ ਦਾ ਆ ਵੀ ਮੈਂ ਮਤਲਬ ਕਿ ਲੱਗਦਾ ਲੋਕਾਂ ਨੂੰ ਬਹੁਤ ਜ਼ਿਆਦਾ ਗੁੱਸੇ ਵਾਲੀ ਆ। ਜਦੋਂ ਮੈਂ ਕਿਸੇ ਸੈੱਟ 'ਤੇ ਵੀ ਜਾਂਦੀ ਹਾਂ, ਸਾਰੇ ਪਹਿਲੀ ਵਾਰ ਦੇਖ ਕੇ ਕਿੰਨੀ ਆਕੜਖੋਰ ਜਨਾਨੀ ਆ, ਪਰ ਮੈਂ ਇੱਦਾਂ ਦਾ ਕੁਛ ਨਹੀਂ ਹੈਗਾ। ਸਰਪੰਚ ਮੈਂ ਬਣੀ 2013 'ਚ। ਸਰਪੰਚ ਕਹਿੰਦੇ ਉਹ ਬੰਦੇ ਨੂੰ ਬਣਾਇਆ ਜਾਂਦਾ ਹੁੰਦਾ ਵੀ ਜਿਹੜਾ ਐਂ ਲੱਗੇ ਵੀ ਇਹਦਾ ਦਬਦਬਾ ਪੂਰਾ ਗਾ। ਹਾਂ, ਉਸ ਟਾਈਮ ਚਲੋ ਪਿੰਡ ਵਾਲਿਆਂ ਨੇ ਮੈਨੂੰ ਰਲ ਮਿਲ ਕੇ ਸਰਪੰਚ ਬਣਾਇਆ, ਵਧੀਆ ਰਿਹਾ ਸਰਪੰਚੀ ਦਾ ਸਫ਼ਰ ਵੀ, ਅਤੇ ਪਿੰਡ 'ਚ ਪੂਰਾ ਬੋਲਬਾਲਾ ਆਇਆ, ਇੱਦਾਂ ਦੀ ਗੱਲ ਨਹੀਂ। ਹਾਂ, ਵਧੀਆ ਆ, ਮਤਲਬ ਕਿ ਸਰਪੰਚੀ ਵੀ ਵਧੀਆ ਚੀਜ਼ ਆ, ਕੋਈ ਮਾੜੀ ਚੀਜ਼ ਨਹੀਂ। ਜਿਹੜਾ ਬੰਦਾ ਗੱਲ ਕਰਨ ਵਾਲਾ ਹੋਵੇ, ਗੱਲ ਸਹਿਣ ਵਾਲਾ ਵੀ ਹੋਵੇ, ਕਹਿਣ ਵਾਲਾ ਵੀ ਹੋਵੇ, ਲੋਕ ਉਹਨੂੰ ਹੀ ਸਰਪੰਚ ਬਣਾਉਂਦੇ ਨੇ। ਹੁਣ ਇਹ ਤਾਂ ਹੈ ਨਹੀਂ ਵੀ ਇੱਕ ਲੇਡੀ ਸਰਪੰਚ ਬਣ ਗਈ ਉਹਦਾ ਘਰ ਵਾਲਾ ਸਰਪੰਚੀ ਕਰੀ ਜਾਵੇ, ਜ਼ਿਆਦਾਤਰ ਪਿੰਡਾਂ 'ਚ ਤੁਸੀਂ ਇਹੀ ਦੇਖਦੇ ਆ। ਪਰ ਜਦੋਂ ਮੈਂ ਸਰਪੰਚ ਬਣ ਗਈ, ਮੈਂ ਥਾਣੇ ਦੇ ਵੀ ਆਪੇ ਕੰਮ ਕੀਤੇ, ਦੁਆਰੇ ਦੇ ਵੀ ਆਪੇ ਕੰਮ ਕੀਤੇ, ਪਿੰਡ 'ਚ ਜਿੱਥੇ ਲੇਡੀਜ਼ ਦੀ ਲੜਾਈ ਸੀ ਉੱਥੇ ਵੀ ਮੈਂ ਜਾਂਦੀ ਸੀ, ਜਿੱਥੇ ਬੰਦਿਆਂ ਦੀ ਲੜਾਈ ਸੀ ਉੱਥੇ ਵੀ ਮੈਂ ਜਾਂਦੀ ਸੀ। ਝੰਬੇ ਵੀ ਆ 2-4 ਬੰਦੇ, ਇੱਦਾਂ ਦੀ ਗੱਲ ਨਹੀਂ, ਲੇਡੀਜ਼ ਵੀ ਮਾਰੇ ਥੱਪੜ ਥੁੱਪੜ 2-4 ਵਾਰੀ, ਹਾਲਾਤ ਹੀ ਕੁਛ ਇੱਦਾਂ ਦੇ ਹੋ ਗਏ ਸੀ। ਸਰਪੰਚੀ ਜੀ ਪਹਿਣੇ ਕਹਿੰਦੇ ਆ ਹੈ ਨਾ ਕਿ ਹੱਥ ਥੌਲਾ ਵੀ ਕਰਨਾ ਪੈ ਜਾਂਦਾ ਕਿਸੇ ਦੇ, ਕਦੇ ਹੱਥ ਥੌਲਾ ਵੀ ਕਰਨਾ ਪਿਆ ਹੋਵੇ, ਇਹੋ ਜਿਹੀ ਸਿਚੁਏਸ਼ਨ ਕਦੇ ਆਈ ਹੈਗੀ? ਹਾਂਜੀ, ਬਹੁਤ ਵਾਰੀ ਆਈ ਆ। 2-3 ਲੇਡੀਜ਼ ਇੱਦਾਂ ਦੀਆਂ ਸੀਗੀਆਂ ਜਿਹੜੀਆਂ ਮੈਨੂੰ ਝੰਬਣੀਆਂ ਪੈ ਗਈਆਂ, ਉਹਨਾਂ ਨੇ ਸਿਚੁਏਸ਼ਨ ਹੀ ਇੱਦਾਂ ਦੀ ਪੈਦਾ ਕਰ ਦਿੱਤੀ ਸੀ ਵੀ ਮੈਨੂੰ ਉਹਨਾਂ ਦੇ ਥਾਪੜੇ ਲਾਉਣੇ ਪਏ ਫਿਰ। ਅੱਛਾ, ਹਾਂ, ਉਹ ਬੋਲਦੀਆਂ ਜ਼ਿਆਦਾ ਸੀ, ਪਿੰਡ ਦੇ ਕੁਛ ਕੁ ਸਿਆਣੇ ਬੰਦਿਆਂ ਨੂੰ ਵੀ ਬੋਲ ਰਹੀਆਂ ਸੀ। ਮੈਂ ਉਹਨੂੰ 2-4 ਵਾਰੀ ਸਮਝਾਇਆ ਵੀ ਦੇਖ ਭੈਣੇ ਐਂ ਬੋਲਣਾ, ਪਿੰਡ ਦੇ ਮੋਹਤਵਰ ਬੰਦੇ ਨੇ, ਵੀ ਐਂ ਚੰਗਾ ਨਹੀਂ ਲੱਗਦਾ ਤੂੰ ਬੋਲਦੀ। ਨਹੀਂ ਜੀ, ਮੈਂ ਤਾਂ ਐਂ ਹੀ ਬੋਲੂੰਗੀ, ਮੈਂ ਹੀ ਐਂ ਬੋਲੂੰਗੀ, ਸਰਪੰਚ ਨਹੀਂ ਤੂੰ ਐਂ ਤੂੰ ਐਂ ਤੂੰ ਕਹਿ ਕੇ ਗੱਲ ਕੀਤੀ, ਦੇ ਤੇਰੇ ਥਾਪੜਾ ਦੇ ਥਾਪੜਾ, 2-4 ਵੀ ਥੱਪੜ ਮਾਰਨੇ ਪਏ ਉਹਦੇ। ਅੱਛਾ, ਹਾਂ, ਮਤਲਬ ਕਿ ਕਹਿੰਦੇ ਕਹਿੰਦੇ ਫਿਰ ਰੋਕਿਆ ਨਹੀਂ ਹੈਗਾ ਵੀ? ਹਾਂ, ਰੋਕਿਆ ਜ਼ਰੂਰ, ਰੋਕਿਆ ਰੋਕਿਆ, ਨਹੀਂ ਨਹੀਂ ਰੋਕਿਆ ਵੀ ਨਹੀਂ ਕੁਲਦੀਪ ਛੱਡ ਦੇ ਪਰੇ, ਹੁਣ ਇਹਦੀ ਇਹਨੂੰ ਕੀ ਇਹਨੂੰ ਅਕਲੀ ਇੰਨੀ ਕੁ ਲੇਡੀਜ਼ ਨੂੰ, ਆਪਾਂ ਕੀ ਕਰ ਸਕਦੇ ਹਾਂ। ਫਿਰ ਵੀ ਪਰ ਉਹਦੇ 2-4 ਵਿਚਾਰੀ ਦੇ ਲੱਗ ਗਈਆਂ ਸੀ, ਹੁਣ ਮੈਨੂੰ ਫੀਲ ਹੁੰਦਾ ਵੀ ਚੱਲ ਕਾਹਨੂੰ ਵਿਚਾਰੀ ਦੇ ਮਾਰਨੀਆਂ ਸੀ। ਚਲੋ ਕੋਈ ਨਹੀਂ, ਇੱਦਾਂ ਦੇ ਕਿੱਸੇ ਬਥੇਰੇ ਨੇ। ਹੁੰਦੀਆਂ ਰਹਿੰਦੀਆਂ ਸੀ ਪਿੰਡ 'ਚ ਇਹ? ਹਾਂ, ਹੁੰਦੀਆਂ ਰਹਿੰਦੀਆਂ, ਨਸ਼ੇ ਵਾਲੇ ਵੀ 2-4 ਸੀਗੇ ਇੱਦਾਂ ਦੇ। ਇੱਕ ਵਾਰੀ ਇੱਕ ਨਾ ਨਸ਼ੇ ਵਾਲਾ ਦੁਕਾਨ ਦਾ ਸ਼ਟਰ ਤੋੜਨ ਲੱਗ ਪਿਆ ਰਾਤ ਦੇ 12:30 ਵਜੇ, ਤੇ ਮੇਰੇ ਹਸਬੈਂਡ ਗੱਡੀ ਲੈ ਕੇ ਆ ਰਹੇ ਸੀ। ਉਹਨਾਂ ਨੇ ਦੱਸਿਆ ਵੀ ਕੁਲਦੀਪ ਬਾਂਸੀ ਦੀ ਜਿਹੜੀ ਦੁਕਾਨ ਆ ਕੱਪੜੇ ਦੀ ਕੋਲੇ, ਵੀ ਉਹਦੇ ਤੇ ਨਾ ਸ਼ਟਰ ਕੋਈ ਜਿੰਦਾ ਭੰਨ ਰਿਹਾ। ਮੇਰੇ ਹਸਬੈਂਡ ਨੇ ਮਤਲਬ ਕਿ ਬਾਹਰ ਨਿਕਲ ਗਏ,
ਮੈਂ ਸੋਚਿਆ ਵੀ ਮੇਰੇ ਹਸਬੰਡ ਵਾ ਜਿਹੜੇ ਮੈਂ ਸੋਚਿਆ ਇਹ ਵੀ ਜਿਹੜੇ ਮੇਰੇ ਹਸਬੰਡ ਵਾ ਨਾ ਵੀ ਉਹ ਜਿੰਦਾ ਦੇਖ ਰਹੇ ਆ ਹੁਣ ਜਾ ਕੇ ਮੇਰੇ ਕੋਲ ਫੋੜਾ ਜਿਹਾ ਚੱਕਿਆ ਮੈਂ ਜਿੰਨਾ ਗੋਹਾ ਠਾਈ ਦਾ ਲੋਹੇ ਦਾ ਹਾਂ ਘਰੋਂ ਜਿਹਾ ਚੱਕਿਆ ਰਾਤ ਦੇ 12:30 ਹੋਏ ਹਸਬੰਡ ਮੇਰੇ ਲੋਕੇ ਖੜੇ ਸੀ ਮੈਂ ਦੇਖੇ ਨੀ ਉਹ ਉਸ ਟਾਈਮ ਮੇਰੇ ਕੋਲ ਫੋਨ ਨਹੀਂ ਸੀ ਹੁੰਦਾ ਫੋਨ ਮੇਰਾ ਘਰ ਸੀ ਤੇ ਮੇਰੇ ਹਸਬੰਡ ਕੋਲ ਵੀ ਨਹੀਂ ਸੀ ਫੋਨ ਮੇਰੇ ਹਸਬੰਡ ਤਾਂ ਲੋਕੇ ਖੜੇ ਸੀ ਉਹ ਮੈਂ ਫੋੜਾ ਲੈ ਕੇ ਚੋਰ ਦੇ ਕੋਲ ਜਾ ਕੇ ਖੜ ਗਈ ਮੈਂ ਮਤਲਬ ਕਿ ਹਸਬੰਡ ਤਾਂ ਉਹਲੇ ਖੜੇ ਦੇਖੇ ਨਹੀਂ ਉਹ ਮੈਨੂੰ ਇਸ਼ਾਰਾ ਕਰਦੇ ਜੇ ਉਹ ਉੱਚੀ ਬੋਲਦੇ ਤਾਂ ਉਹ ਚੋਰ ਨੂੰ ਪਤਾ ਲੱਗ ਜਾਂਦਾ ਮੈਂ ਫੋੜਾ ਜਾ ਕੇ ਉਹਦੇ ਢੂਹੇ ਤੇ ਮਾਰਿਆ ਅੱਛਾ ਫਿਰ ਪਤਾ ਲੱਗਾ ਵੀ ਲਾਗਲੇ ਪਿੰਡ ਦਾ ਨਸ਼ੇੜੀ ਆ ਉਸ ਟਾਈਮ ਰਾਤ ਨੂੰ ਝੰਬਿਆ ਸੀ ਅੱਛਾ ਹਾਂ ਫਿਰ ਉਹਨੂੰ ਛੱਡ ਕੇ ਆਏ ਸੀ ਅਸੀਂ ਰਾਤ ਨੂੰ ਆਪਣੀ ਗੱਡੀ 'ਚ ਪਾ ਕੇ ਛੱਡ ਕੇ ਆਏ ਨਸ਼ਾ ਉਹਨੇ ਵੱਧ ਚਿੱਟਾ ਚੁੱਟਾ ਪੀ ਰੱਖਿਆ ਸੀ ਤੇ ਉਹ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ ਫਿਰ ਉਦੋਂ ਤੱਕ ਅਸੀਂ ਦੁਕਾਨ ਵਾਲੇ ਨੂੰ ਫੋਨ ਕਰ ਦਿੱਤਾ ਫਿਰ ਦੁਕਾਨ ਵਾਲੇ ਆ ਗਏ ਸੀ ਫਿਰ ਇੱਥੇ ਇੱਕ ਸਵਾਲ ਹੈ ਨਾ ਜਦੋਂ ਅਕਸਰ ਗੱਲਾਂ ਹੁੰਦੀਆਂ ਨੇ ਕਿ ਇੱਕ ਲੇਡੀਜ਼ ਨੂੰ ਜਦੋਂ ਸਰਪੰਚ ਬਣਾਉਣਾ ਚਾਹੁੰਦੇ ਹੁੰਦੇ ਆ ਘਰ ਦੇ ਵੀ ਤਾਂ ਇਹਨੂੰ ਇਹ ਵੀ ਆਖਿਆ ਜਾਂਦਾ ਭੈਣੇ ਕਿ ਇਹ ਚੀਜ਼ ਆਮ ਔਰਤਾਂ ਦੇ ਲਈ ਜਾਂ ਘਰੇਲੂ ਔਰਤਾਂ ਦੇ ਲਈ ਨਹੀਂ ਬਣੀ ਹਨਾ ਇਹ ਚੀਜ਼ਾਂ ਜੀ ਬਿਲਕੁਲ ਇਹ ਜਿਹੀਆਂ ਗੱਲਾਂ ਰਿਸ਼ਤੇਦਾਰਾਂ ਨੇ ਆਮ ਲੋਕਾਂ ਨੇ ਆਖੀਆਂ ਸੀ ਸੁਣਨ ਨੂੰ ਮਿਲੀਆਂ ਸੀ ਕਰਨੀ ਪਈਆਂ ਹਾਂ ਵੇ ਸਰਪੰਚੀ ਕਰ ਲਊਗੀ ਇਹ ਕੱਲ ਦੀ ਛੋਕਰੀ ਆ ਇਹ ਲੋਕਾਂ ਨੇ ਮੈਨੂੰ ਗੱਲਾਂ ਕਹੀਆਂ ਸੀ ਉਸ ਟਾਈਮ ਮੇਰੀ 27 ਦੀ ਉਮਰ ਸੀ ਜਦੋਂ ਮੈਂ 2013 ਚ ਸਰਪੰਚ ਬਣੀ ਵੀ ਇਹ ਕੱਲ ਦੀ ਛੋਕਰੀ ਆ ਇਹ ਕੀ ਸਰਪੰਚੀ ਕਰੂਗੀ ਪਰ ਮੈਂ ਪਿੰਡ ਦੇ ਸਪੋਰਟ ਨਾਲ ਬਹੁਤ ਹੀ ਵਧੀਆ ਸਰਪੰਚੀ ਕਰੀ ਅੱਛਾ ਪਿੰਡ ਦੀ ਮੈਨੂੰ ਫੁੱਲ ਸਪੋਰਟ ਰਹੀ ਪਹਿਲਾਂ ਤੋਂ ਹਾਂ ਇੱਕ ਸਵਾਲ ਇੱਥੇ ਇਹ ਹੋਰ ਹਨਾ ਕਿ ਤੁਸੀਂ ਮੈਨੂੰ ਕਹਿੰਦੇ ਸੀ ਕਿ ਇਹ ਜਿਹੜਾ ਸਾਡਾ ਰਿਲੇਸ਼ਨ ਆ ਹਨਾ ਬਹੁਤ ਚੰਗਾ ਰਹਿੰਦਾ ਜਿਵੇਂ ਰਿਸ਼ਤੇਦਾਰਾਂ ਨੇ ਲੱਭਿਆ ਸੀ ਕਿ ਇਹ ਤੋਂ ਵੱਡੀ ਉਮਰ ਦਾ ਮੈਂ ਛੋਟੀ ਉਮਰ ਦੀ ਸੀ ਹਨਾ ਤਾਂ ਵੀ ਉਹ ਕਨੈਕਸ਼ਨ ਬਹੁਤ ਸਹੀ ਭਿੜਿਆ ਹਨਾ ਬਿਲਕੁਲ ਬਿਲਕੁਲ ਤੇ ਕਦੇ ਇਹ ਹੋਇਆ ਸੀ ਭੈਣੇ ਕਦੇ ਬਾਜ਼ਾਰ 'ਚ ਜਾਂਦੇ ਹੋ ਕਦੇ ਆਮ ਲੋਕਾਂ ਨੇ ਕਦੇ ਦੇਖ ਕੇ ਜੱਜ ਕੀਤਾ ਹੋਵੇ ਵੀ ਇਹ ਕਿਵੇਂ ਲੋਕ ਤਾਂ ਐਂ ਬਥੇਰਾ ਕੁਛ ਬੋਲਦੇ ਸੀ ਜਦੋਂ ਅਸੀਂ ਜਾਈਦਾ ਸੀ ਪਿੰਡ ਦੇ ਵੀ ਲੋਕ ਮੇਰੀਆਂ ਜਿਹੜੀਆਂ ਹੁਣ ਬਹੁਤ ਅੱਛੀਆਂ ਫਰੈਂਡਸ ਸਰਕਲ ਆ ਮੇਰਾ ਉਹ ਵੀ ਉਸ ਟਾਈਮ ਕਹਿੰਦੀਆਂ ਹੁੰਦੀਆਂ ਸੀ ਵੀ ਹਾਏ ਅਸੀਂ ਉਸ ਟਾਈਮ ਸੋਚਦੀਆਂ ਹੁੰਦੀਆਂ ਸੀ ਕਿੱਥੇ ਕੁਲਦੀਪ ਲੈ ਭਾਜੀ ਦਿਲਾਵਰ ਦੀ ਉਮਰ ਐਡੀ ਹੈ ਤੇ ਕੁਲਦੀਪ ਦੀ ਇੰਨੀ ਕੁ ਨਿਆਣੀ ਉਮਰ ਹਾਏ ਕਿੱਥੇ ਇਹ ਵਿਚਾਰੀ ਫਸ ਗਈ ਇਹਨਾਂ ਦੇ ਆ ਕੇ ਮੈਨੂੰ ਐਂ ਲੋਕ ਹੁਣ ਮੈਨੂੰ ਦੱਸਦੇ ਆ ਲੋਕ ਉਹ ਵੀ ਅਸੀਂ ਐਂ ਸੋਚਦੇ ਹੁੰਦੇ ਸੀ ਪਰ ਇੱਦਾਂ ਦਾ ਮੇਰੇ ਦਿਲ 'ਚ ਨਹੀਂ ਸੀ ਮੈਂ ਸਾਰੀਆਂ ਗੱਲਾਂ ਨੂੰ ਪੋਜ਼ਿਟਿਵ ਤੌਰ 'ਤੇ ਲੈਂਦੀ ਸੀ ਕਿਉਂਕਿ ਮੇਰੀ ਥਿੰਕਿੰਗ ਆ ਜਿਹੜੀ ਮੇਰੀ ਸੋਚ ਆ ਮੇਰੇ ਹਸਬੈਂਡ ਨੇ ਕਰ ਹੀ ਉਸ ਤਰ੍ਹਾਂ ਦੀ ਦਿੱਤੀ ਵੀ ਮੈਂ ਨੈਗੇਟਿਵ ਬਹੁਤ ਘੱਟ ਸੋਚਦੀ ਹਾਂ ਮੈਂ ਪੋਜ਼ਿਟਿਵ ਹੀ ਸੋਚਦੀ ਹਾਂ ਅਤੇ ਭੈਣੇ ਜਦੋਂ ਇਹ ਗੱਲ ਹੁੰਦੀ ਆ ਕਿ ਮਾੜੇ ਚੰਗੇ ਸਮੇਂ ਹਰ ਇੱਕ 'ਤੇ ਆਉਂਦੇ ਆ ਜੀ ਬਿਲਕੁਲ ਅਤੇ ਤੁਸੀਂ ਦੱਸਦੇ ਹੋ ਕਿ ਹਸਬੈਂਡ ਤੁਹਾਡੇ ਬਿਮਾਰ ਹੋ ਜਾਂਦੇ ਆ ਉਹ ਵਕਤ ਐਸਾ ਹੁੰਦਾ ਜਦੋਂ ਬਿਲਕੁਲ ਹੀ ਟੁੱਟ ਜਾਂਦੇ ਹੋ ਇਹ ਲੱਗਦਾ ਕਿ ਅੱਗੇ ਦੀ ਜ਼ਿੰਦਗੀ ਹੈ ਹੀ ਨਹੀਂ ਹਨਾ ਬਿਲਕੁਲ ਕਿਉਂਕਿ ਜੇ ਪੇਕਾ ਪਰਿਵਾਰ ਅਮੀਰ ਹੋਵੇ ਹਨਾ ਤਾਂ ਬੰਦਾ ਉਹਦੇ ਕੋਲੇ ਮੰਗ ਰੱਖ ਲੈਂਦਾ ਜੀ ਬਿਲਕੁਲ ਬਿਲਕੁਲ ਮੇਰੇ ਮੈਨੂੰ ਸਹਾਰਾ ਦਿਓ ਹਨਾ ਜਦੋਂ ਪੇਕੇ ਪਰਿਵਾਰ ਦਾ ਵੀ ਹੱਥ ਕਿਤੇ ਨਾ ਪੈਂਦਾ ਹੋਵੇ ਪੰਜ ਧੀਆਂ ਹੋਣ ਬਿਲਕੁਲ ਤਾਂ ਫਿਰ ਬਹੁਤ ਔਖੀ ਨੌਬਤ ਆ ਜਾਂਦੀ ਇਹੋ ਜਿਹੀ ਕੀ ਸਿਚੁਏਸ਼ਨ ਆਈ ਸੀ ਮੇਰੇ ਹਸਬੈਂਡ ਅੱਜ ਤੋਂ 5 ਸਾਲ ਪਹਿਲਾਂ ਬਿਮਾਰ ਹੋ ਗਿਆ ਸੀ ਉਹਨਾਂ ਦਾ PGI ਤੋਂ ਟ੍ਰੀਟਮੈਂਟ ਚੱਲਦਾ ਸੀ ਉਸ ਟਾਈਮ ਮੈਂ ਬਹੁਤ ਮਾੜਾ ਟਾਈਮ ਦੇਖਿਆ ਉਸ ਟਾਈਮ ਮੈਨੂੰ ਇੱਦਾਂ ਸੀਗਾ ਵੀ ਅੱਜ ਰਾਤ ਨੂੰ ਅਸੀਂ ਸੁੱਤੇ ਹਾਂ ਦਿਨ ਚੜ੍ਹਦੇ ਨੂੰ ਖਰਿਆ ਉਹਨਾਂ ਨੇ ਹੋਣਾ ਖਰਿਆ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਸੋਜਿਸ਼ ਇੰਨੀ ਆ ਗਈ ਸੀ ਪੂਰੀ ਬੋਡੀ 'ਤੇ ਅਲਰਜੀ ਟਾਈਪ ਕੁਛ ਇੱਦਾਂ ਦਾ ਹੋ ਗਿਆ ਸੀ ਮਤਲਬ ਕਿ ਪਤਾ ਹੀ ਨਹੀਂ ਸੀ ਲੱਗਦਾ ਕੀ ਹੋਇਆ ਕੀ ਨਹੀਂ ਹੋਇਆ 5 ਸਾਲ ਉਹਨਾਂ ਦਾ 4-4.5 ਸਾਲ ਟ੍ਰੀਟਮੈਂਟ ਚੱਲਿਆ PGI ਤੋਂ ਉਹ ਟਾਈਮ ਮੈਂ ਬਹੁਤ ਹੀ ਜ਼ਿਆਦਾ ਮਤਲਬ ਮੇਰਾ ਦਿਲ ਵਾ ਜਿਹੜਾ ਅੰਦਰੋਂ ਨਾ ਮਤਲਬ ਕਿ ਐਨ ਇੱਦਾਂ ਇਕੱਠਾ ਹੋ ਗਿਆ ਸੀ ਵੀ ਹੁਣ ਮੇਰੀ ਜ਼ਿੰਦਗੀ ਖਤਮ ਆ ਇੱਥੇ ਵੀ ਜਿਸ ਬੰਦੇ ਨੇ ਇੰਨੇ ਸਾਲਾਂ ਤੋਂ ਮੈਨੂੰ ਸਪੋਰਟ ਕੀਤੀ ਹੈ ਸ਼ਾਇਦ ਪਤਾ ਨਹੀਂ ਮੈਂ ਨਹੀਂ ਰਹਿਣਾ ਜਾਂ ਇਹਨੇ ਨਹੀਂ ਰਹਿਣਾ ਉਸ ਟਾਈਮ ਉਹ ਹਾਲਾਤ ਹੋ ਗਏ ਸੀ ਮੇਰੇ ਵੀ ਮੈਂ ਮੇਰਾ ਸੋਚਣ ਸ਼ਕਤੀ ਆ ਬਿਲਕੁਲ ਮੇਰਾ ਦਿਮਾਗ ਡੈੱਡ ਹੋ ਗਿਆ ਸੀ ਵੀ ਮੈਂ ਇਹ ਬਿਮਾਰ ਰਹੇ ਨੇ ਸਾਡਾ ਕੀ ਬਣੂੰਗਾ ਮੇਰੇ ਬੱਚੇ ਛੋਟੇ ਨੇ ਵੀ ਮੈਂ ਮੌਕੇ ਦੀ ਸਰਪੰਚ ਹਾਂ ਮੈਂ ਕੀ ਕਰੂੰਗੀ ਉਹ ਹਾਲਾਤ ਵਿੱਚ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਕਿਸੇ ਵੀ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹਾਂ ਪੈਸੇ ਹੈ ਨਹੀਂ ਸੀ ਉਸ ਟਾਈਮ ਹਾਲਾਤ ਵੀ ਬਹੁਤੇ ਵਧੀਆ ਨਹੀਂ ਸੀ ਗੱਡੀ ਗੁੱਡੀ ਉਸ ਟਾਈਮ ਸਾਡੇ ਕੋਲ ਇੱਕ ਹੀ ਹੁੰਦੀ ਸੀ 2 ਗੱਡੀਆਂ ਨੇ ਹੁਣ ਸਾਡੇ ਕੋਲ ਪਹਿਲਾਂ ਤਾਂ 4-5 ਵੀ ਰਹੀਆਂ ਲੋਕਡਾਊਨ ਤੋਂ ਪਹਿਲਾਂ ਵੇਚ ਦਿੱਤੀਆਂ ਲੋਕਡਾਊਨ ਤੋਂ ਬਾਅਦ ਵੀ ਵੇਚਦੀਆਂ ਟੈਕਸੀ ਦਾ ਕੰਮ ਸੀ ਮਤਲਬ ਕਿ ਕੁਛ ਹੱਥਧਾਰ ਵੀ ਫੜੇ ਹੋਏ ਸੀ ਮਤਲਬ ਕਿ ਉਸ ਟਾਈਮ ਸਿਚੁਏਸ਼ਨ ਬਹੁਤ ਹੀ ਵਧੀਆ ਨਹੀਂ ਸੀ ਸਾਡੇ ਪਰਿਵਾਰ ਦੀ ਤੇ ਸਿਰਫ ਮੇਰੀ ਨਣਦ ਤੋਂ ਬਿਨਾਂ ਨਹੀਂ ਕਿਸੇ ਨੇ ਸਾਥ ਦਿੱਤਾ ਸਾਡਾ ਕੀ ਕਹਿੰਦੇ ਸੀ ਆਮ ਲੋਕ ਰਿਸ਼ਤੇਦਾਰ ਫਿਰ ਜੇ ਤੋਂ ਵੀ ਮੰਗੇ ਬਸ ਪੈਸੇ ਜਵਾਬ ਹੀ ਦਿੱਤਾ ਲੈ ਇਹ ਤਾਂ ਬਿਮਾਰ ਵਾ ਹੁਣ ਕੀ ਬਣੂਗਾ ਲੈ ਇਹਨੇ ਕਿੱਥੋਂ ਮੋੜਨੇ ਆ ਕੀ ਪਤਾ ਬੰਦਾ ਹੈਗਾ ਕਿ ਨਹੀਂ ਹੈਗਾ ਕੱਲ੍ਹ ਨੂੰ ਮਰ ਮੁਰ ਗਿਆ ਤਾਂ ਫਿਰ ਕੀ ਕਰਾਂਗੇ ਕਿੱਥੋਂ ਮੋੜੂਗੇ ਇਹ ਪੈਸੇ ਇਹਨੇ ਜਨਾਨੀ ਨੇ ਕੀ ਕਰ ਲੈਣੇ ਤਾਂ ਬੈਂਕ 'ਚ ਮਾੜੀ ਮੋਟੀ 16-17 ਹਜ਼ਾਰ 'ਤੇ ਜੋਬ ਕਰਦੀ ਆ ਇਹਨੇ ਕਿੱਥੋਂ ਮੋੜ ਦੇਣੇ ਇਹਨੇ ਨਿਆਣੇ ਪਾਲਣੇ ਕਿ ਕਰਜ਼ਾ ਲਾਉਣਾ ਕਿ ਆਪਣੇ ਬੰਦੇ ਦਾ ਇਲਾਜ ਕਰਾਊਗੀ ਇਹ ਮੈਨੂੰ ਕਹਿੰਦੇ ਸੀ ਰਿਸ਼ਤੇਦਾਰ ਜਿਹੜੇ ਕਹਿੰਦੇ ਸੀ ਉਹ ਵੀ ਸੁਣ ਰਹੇ ਹੋਣੇ ਆ ਹੁਣ ਇਹ ਕਿਹੜਾ ਕੁ ਝੂਠ ਆ ਗੱਲ ਪਰ ਸਾਥ ਨਹੀਂ ਕਿਸੇ ਨੇ ਦਿੱਤਾ ਮੇਰੀ ਨਨਾਣ ਨੇ ਜ਼ਰੂਰ ਮੇਰਾ ਸਾਥ ਦਿੱਤਾ ਉਸ ਟਾਈਮ ਉਹਦਾ ਤਾਂ ਭਾਈ ਸੀ ਭਾਈ ਉਹਨੇ ਤਾਂ ਦੇਣਾ ਹੀ ਸੀ ਸਾਥ ਉਹਦੀ ਤਾਂ ਭਰਾ ਭਰਜਾਈ ਦਾ ਘਰ ਹੜਦਾ ਜਾਂਦਾ ਸੀਗਾ ਉਹਨਾਂ ਨੇ ਮੇਰਾ ਸਾਥ ਦਿੱਤਾ ਇੱਕ ਗੱਲ ਹੁੰਦੀ ਹੈ ਜਦੋਂ ਕੋਈ ਇੱਦਾਂ ਹੋ ਜਾਵੇ ਕਿ ਉਮਰ ਵਡੇਰੀ ਹੋਵੇ ਕਿਸੇ ਬੰਦੇ ਦੀ ਜਾਂ ਆਪ ਘਰ ਵਾਲੀ
हाँ बिलकुल ये मैनू भी कहा जाता सी बी इन्हें कितने रहना लै रह जाऊगी ये मैनू तो उम्मीद नहीं लै कल की छोकरी आ प्लस वन प्लस टू च पढ़ती आ यदि तो कितने होर पासे गलबात होनी आ नठ नुठ जाऊगी ये नहीं रही ए पर मैं थोड़ा पहला भी दसिया मैं हूँ भी कहनी हाँ बे पता नहीं उस बंदे की किदा की सोच आ किदा की नहीं जे इन्हें मैनू बन के रख लिया बी जे तुसी उस बंदे नू मिलोंगे मेरे हसबेंड नू मिलोंगे मतलब कि वह बंदे नू कील लैंदा उन्हें सारे रिश्ते पता नहीं किद्दां एक ऐ जोड़ के रखे हुए ने मेरे तो मैं नहीं जोड़ सकती रिश्ते इन्ने उन्हें अपने सहुरा परिवार के भी अपने अपने परिवार के भी इधर मेरे सहुरा परिवार के भी मेरे पेक्यां के भी रिश्ते सारे जोड़ के रखे उस बंदे ने मेरिया सारिया भैणां दे रिश्ते करके उन्होंने सैट किया और अपनिया भतीजिया भाणजिया के भी मेरी सहायता ना जां मैं उन्हां दी सहायता ना रिश्ते करके उन्होंने भी सैट किया मतलब ऐ नहीं कि सिर्फ जिद्दां कहिंदे ना जवाई हुण विआह आ गया बस सहुरिआं जोगा ही आ ना ऐ नहीं उन्हें सहुरिआं दा सवारिया सवारिया क्योंकि मेरे डैडी एक्सपायर हो गए थे ब्याह तो दो महीने बाद उन्हें अपने पे घरद्या का भी सवारिया सारा सारे रिश्तिया जोड़ के चलन वाले ने और उहो जी सोच मेरी आ भी असी किसी तोड़ के नहीं राजी जोड़ के ही राजी हाँ तुसी एक गल ये भी दसते कि उन्होंने मैं पालिया तो मैंने एक बच्चे वांगू पालिया हाँ बच्चा भी उन्होंने किया मेरे तो जे तुसी कहो भी जेडे मां बाप आ ना मैं वह भी मेरे हसबेंड ही आ मेरे घर वाले मेरा माँ बाप आ मैं अपनी माँ नाल मेरा इन्ना लगाव नहीं है जेड़ा मैनू माँ वांगू समझाया प्यो वांगू झड़किया वह मेरे हसबेंड ने किया पालिया पनोसिया मेरे हसबेंड ने क्योंकि जो मैं अपने विआह की मूवी देख दी मैं न्याणे वांगू विआह वाले दिन नचण लगी हुई हाँ कि घर वाली है जी उस टाइम अज तो भी इक्की साल विआह नू हो गया भी उस टाइम नचदी हुंदी सोच तो मैं एडा घुंड कढ के मतलब बोलदियां नहीं सी हुंदियां उस टाइम तो कुड़ियां मैं उन्हां दे नाल नचण लगी हूँ विआह वाली मूवी में मतलब कि मैनू ऐ लोग कहिंदे आ भी इहनू तां वड्डी भी कुलदीप नू दिलावर ने किया क्योंकि उम्र छोटी सी उस टाइम क्या बात ते फिर एक फैसला लैंदे हो तुसी ओ माड़े हालातां करके लैंदे हो जां कि दिल दा शौक हुंदा तुसी मैनूं कहिंदे हो कि मैनूं गाउण वजाउण दा शौक मैनूं पहलां तो ही सी बहुत ज़्यादा मैं स्कूल टाइम पार्टिसिपेट करदी सी एक्टिंग दा मैनूं शौक पहलां तो सी ते इत्थे एक सवाल ये भी है भैणे कि तुसी हमेशा ये गल दसी मैनूं कैमरे तो पिछे भी ये गल दसी सी कि हमेशा सानूं दबिया जां कुचलिया गया जी बिल्कुल क्योंकि साडे घर दे विच होर कोई घर का जी है नहीं जिदी पुग सके क्योंकि कलिया औरतां सी है ना बिल्कुल फिर एक शौक है जे हुणे गाउण दा शौक वजाउण दा शौक जां इहनूं किते नूं अक्सर पिंडां दे विच कंजरखाना कहिंदे बिल्कुल कंजरखाना इह गल्लां होईयां सी जदों छोटे सी पेके परिवार हाँ जदों गाउंदी हुंदी सी छोटी हुंदी जदों स्कूल टाइम पार्टीसिपेट करदी सी मैनूं हुण वी याद है वी प्रीती सपरू दा इक गीत सी मेहंदी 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 गिद्धे विच नचदी मेरे धमक कालजे पैंदी मैं उहदे ते नच्ची सी स्कूले ते मेरे घर जांदी ते मेरे डैडी ने उह परेड कीती सी जिहड़ी ना मतलब की करनी हो मैं सातवीं उस टाइम पढ़ती सी मैनू मेरिया सहेलियां ने आके स्कूल के जड़े बंदे जिन्होंने देखिया फंक्शन सरपंचा पंचा ने उन्होंने मेरे डैडी नू आके दस्या भी थोड़ी कुड़ी तो नचदी सी उत्थे लहंगा पा के ते उस टाइम फिर मेरे बड़ा थापड़ा चढ़िया सी भी तू नची क्यों स्कूले स्कूल टाइम नची क्यों वो तो फिर थोड़ा थोड़ा मतलब डैडी ट्रक ड्राइवर से बाहर रेंदे सी ज़्यादा फिर उन्होंने तो चोरी मैं पार्टीसपेट कर लेंदी सी स्कूल टाइम दसवीं तक हाँ मेरे उस टाइम पहली बार डैडी तो कुट पई सी और मेरे लाछा पै गई सी मेरे डैडी ने मैनू इन्ना कुटिया सी मेरी भूआ लुधियाने तो आई हुई सी उन्होंने छड़ाया सी मेरी भूआ थोड़ी सीगी फ्री माइंड जै उन्होंने मतलब कि किया वे फिर की होया मेरी कुड़ी पार्टीसपेट करती है जे इन्हें हिस्सा ले लिया फिर की आ तू क्यों कुटन लगा है तो मेरी भूआ ने मेरी सपोर्ट की सी वे क्यों कुटदा फिर मेरी भूआ दस दिन लई मैनू लुधियाने भी लै गए सी वे कोई गल नहीं मैं तेरे डैडी नू ठीक करूँगी मैं तेरे डैडी नू दबकूँगी मैनू उन्हें पछकारिया प्यार किया दस दिन बाद मैनू छड़ के गई सी बे मतलब कि नहीं सी मैनू गाउण बजाउण दिंदे फिर वो शौक उत्थे दब के रह गई हाँ उत्थे ब्याह तो बाद तां ब्याह तक तां बिलकुल बंद ही सी बे नहीं गाउणा बजाउणा हाँ। ते फिर उदों बाद इह इकदम कड़ी किवें जुड़दी आ कि इधरले पासे नूं आने शॉर्ट फिल्मां च देखदे हुण असीं हाँ शॉर्ट मूवीज़ विच तुसीं मैनूं देखदे हो मैं सीरीयल काफ़ी जी पंजाबी दे कर चुकी हाँ कलर्स टीवी ते उड़ा रही सीरीयल मैं काफ़ी कीता हुण मैं स्वर्णगर करके आई हाँ बहुत फेमस सीरीयल ने कलर्स टीवी ते मेरा ना शौक ब्याह तो बाद ही सी मैं अपने हसबेंड नूं दस्सता सी वी मैनूं गाउण दा ते एक्टिंग दा शौक है उह भी किते ना किते अपनी फैमिली तो डरदे सी क्योंकि उन्हां दी फैमिली दी थिंकिंग आ जिहड़ी उह भी थोड़ा जिहा मतलब कि नहीं सी इस चीज़ नूं अलाउ करदी बे साडे घर दी नूं गावे जां नचे जां एक्टिंग करे उन्होंने भी मैनू थोड़ा जिहा मेरे हसबेंड ने रखिया भी नहीं कुलदीप मैं रात नूं जदों असीं ना सौना कोठे ते सौना जां अपने रूम च सौना तो मेरे हसबेंड ने मैं अपने हसबेंड नूं कहना मेरे गीत सुन लो एक तो उन्होंने कहना लै सुना दे उन्होंने अमृता विर्क मैनू बड़ी पसंद आ
एक गीत गाना मैं भी पच्ची पच्ची गीत अमृता विरक दे सुना देने तो उन्हें बेचारे ने कन्ना च उंगलां लैके एक दो सुन के बह जाना मैं कुलदीप बस कर हुण मोहरे बीबी बैठी होनी है दरवाजे दे तू सवेर नूं साढ़े छित्र पवाऊंगी मतलब कि मैनूं गाउण बजाउण दा शौक भी सहुरे परिवार विच भी आके थोड़ा जिहा दब के रह गया जदों मैं सरपंच बनी बैंक च नौकरी करन लगी उस टाइम फिर मेरे लिंक ही इदा बनते गए मेरे हसबेंड का एक फ्रेंड से गाह उन्होंने कॉमन फ्रेंड से कम्मी धालीवाल पटियाले तो डॉक्टर ने वह राइटर ते सिंगर एक्टर ने उन्होंने स्टेटस देखिया अज तो चार साल पहला पांच साल पहला उन्होंने मेरे हसबेंड को कंपेल किया भी थोड़े इन्नी वधिया महाराज ने रंग रूप दिता है बाबा जी ने भी एक्टिंग कर सकती है वह मैं इस एक्टिंग वाली लाइन में लियाए तो जो एक्टिंग पहली बार देखते थोड़े रिश्तेदार ਜਾਂ ਆਮ ਲੋਕ ਉਹ ਫਿਰ ਬਹੁਤ ਮਾੜੀ ਸ਼ਬਦਾਵਲੀ ਵਰਤਦੇ ਆ ਤੁਹਾਡੇ ਤੇ ਹਾਂ ਫੋਨ ਆਏ ਕਈਆਂ ਦੇ ਇਹ ਕਿਹੜਾ ਕੰਜਰ ਕੀਤਾ ਸਰਪੰਚੀ ਤੱਕ ਤਾਂ ਠੀਕ ਸੀ ਬੈਂਕ 'ਚ ਨੌਕਰੀ ਇੰਨੀ ਕੀ ਖੁੱਲ੍ਹ ਖੇਲ ਦੇ ਰੱਖੀ ਹੈ ਇਹਨੂੰ ਵੀ ਕਿਉਂ ਇਹ ਤੁਸੀਂ ਕਰ ਰਹੇ ਹੋ ਇਹ ਇਹਨੂੰ ਕੰਜਰ ਕਿੱਤੇ 'ਚ ਪਾਉਣ ਲੱਗਾ ਆ ਇਹਨੇ ਤੇਰੇ ਹੁਣ ਰਹਿਣਾ ਨਹੀਂ ਛੱਡ ਇਹ ਕਿਹੜੇ ਕੰਮਾਂ 'ਚ ਪੈ ਗਿਆ ਰਿਸ਼ਤੇਦਾਰਾਂ ਨੇ ਮੈਨੂੰ ਕਿਹਾ ਮੈਂ ਉਹਨਾਂ ਰਿਸ਼ਤੇਦਾਰਾਂ ਦਾ ਨਾਂ ਨਹੀਂ ਲੈਣਾ ਚਾਹੁੰਦੀ ਜਿਨ੍ਹਾਂ ਨੇ ਸਪੈਸ਼ਲ ਮੈਨੂੰ ਕਿਹਾ ਵੀ ਜਨਾਨੀਆਂ ਵਾਸਤੇ ਲਾਈਨ ਗਲਤ ਆ ਵੀ ਤਾਂ जनानी जी गलत उही इस लाइन में जाऊंगी पर इदा का कुछ नहीं मैं इस लाइन में आई चार पाँच साल तो हाँ बहुत ही वधिया घर के हालात भी सुधर गए फिर वो लोगों का प्रैशर नहीं हुआ थोड़े घर वाले या थोड़ी फैमिली के उत्ते हाँ पाते प्रैशर तो पाते कि ना कि मतलब कि मेरा बेटा आ जा बेटे वीडियो दिखा लेनिया सेंड कर देनिया वट्सअप से भी आह देख ल तेरी मम्मी इदा उत्थे आ करती सी उत्थे आ करती सी नाल के जी पंजाबी तो मैं अपना सीरीयल अपना जिहड़ा हाँ काम शुरू किया जी पंजाबी टीवी सीरीयल तो पंजाबी सोंग्स तो तामी मतलब कि साडे घर च प्रसाद पाउंदे सी लोग फिर बच्चे ने रोकया नहीं बच्चे ने रोकया नहीं मेरे बच्चे आ जिहड़े मेरा बेटा हुण इस टाइम 19 साल दा है बेटी मेरी 20 साल दी आ उन्हां दी उन्हां नूं भी मेरे हसबेंड ने कंट्रोल किया होया है मतलब कि उन्हां दी भी थिंकिंग उस हिसाब नाल बनाई हुई आ कीती हुई आ मेरे हसबेंड ने भी मेरे बच्चे तो मैनू जिन्नी मैनू सपोर्ट करते मैं कहनी किसे बच्चे करते ही नहीं होने सपोर्ट मेरे हसबेंड मेरे बच्चों नूं भी ऐन कंट्रोल विच रखदे ने तुहाडे बच्चों नूं भी पड़काया जांदा सी तुहाडे खिलाफ हाँ मेरे बेटे नूं खास तौर पर दो चार मतलब कि वीडियो सेंड करतियां टिकटॉक से मैं जो वीडियो बनाउंदी सी उह सेंड करतियां टीवी सीरीयल दे करते आह कड़े कम्मां च तेरी मम्मी पई उह कंजर कित्ते च करदी आ रिश्तेदारां ने भी काफ़ी मतलब कि इंटरफेयर करने की कोशिश की साड़ी लाइफ में भी हूँ ये इन्ने टाइम तो इन्ने वधिया तरीके चल रहे भी शायद हुणे ही इन्हां दे विच प्रसाद पा दिंदे आ पर जिहड़ी साडा विश्वास ते प्यार आ उवें बणिया रहा जो काम करना घर की करना बढ़ना जब घरदियां नूं नोट मिल रहे असीं काम कर रहे फिर असीं घर क्यों बढ़ना चंगा काम कोई माड़ा नहीं कोई माड़ा थोड़ी है काम बहुत वधिया सारे रिस्पैक्ट करते हैं मदर करैक्टर मैं करती हाँ टीवी सीरीयल करती हाँ मतलब कि किसी ने कोई घाट नहीं छड़ी रिश्तेदार ने लोगों ने भी पिंड च दो चार होंगे ही नहीं जिहड़े घर आके भी मैनूं कहण लग पए सी बई आह कंजर किता छड़ दे तू सरपंच वा की वीडियो बनाउनी आ की टीवी सीरीयल विच जाण लग पई मैं कहा नहीं बई मैं नहीं छड़ सकदी ना मैनूं लोड़ा मेरा एक किता आ मैनूं पैसे जां तां तुसीं 50,000 रुपया दिओ भाई मैनूं चढ़े महीने मैं नहीं करदी को कम मैं क्यों छड़ा मेरे मेरे वधिया घर दा गुजारा चल रहा है मैं क्यों छड़ा मेरा शौक है जिहड़ा आपां कम शौक नाल करीदा तां हुंदा ही वधिया आ जिहड़ा धक्के नाल करीए शायद उह ना वधिया हुंदा होवे जिहड़ा मैनूं शौक आ अंदरों शौक आ तां फिर मैं उह कम करदी आ ते इत्थे इक होर गल वी हुंदी आ भैणे कि जदों हुण तुसीं स्टे करदे हो किते बाहर आम लोक मतलब कि मैं स्टे कर लैनी हां मैनूं कोई स्टे दी प्रॉब्लम नहीं हैगी ते इह बंदे इन्नी रिस्पैक्ट करदे ने ना सारे जिन्हां को स्टे करदी आ फैमिली मतलब कि वांगू समझदे ने वी हां इन्हां दीआं भरजाईआं ना मम्मिया ना मेरी वधिया बॉन्डिंग बनी हुई है वधिया मतलब रिश्ते बने हुए ने इन चैनलों के परिवार नाल मैं स्टे करन च मैनूं कोई प्रॉब्लम नहीं ठीक है ते हुण कदे जदों आम कितें बाहर विचरदे हो कदे इहो जिहा माड़ा प्रभाव जिवें तुसीं मैनूं पहलां गल दसी कि एक इहो जिहा बस च आउंदे आउंदे मेरे नाल वाकया होया है ना ते ਵੀ ਮੈਂ ਉੱਥੇ ਵੀ ਮੈਂ ਦੱਬਦੀ ਨਹੀਂ ਹੁੰਦੀ ਵੀ ਮੈਂ ਤਾਂ ਉੱਥੇ ਵੀ ਦੱਬਣਾ ਕਿਉਂ ਮੈਨੂੰ ਆ ਬੱਸ 'ਚ ਥੋੜ੍ਹੇ ਦਿਨ ਹੋਏ ਆ ਮਤਲਬ ਕਿ ਸਿਆਣਾ ਬਿਆਣਾ 60 ਸਾਲ ਤੋਂ ਹੋਣਾ ਬੰਦਾ ਮਤਲਬ ਕਿ ਉਹ ਕੋਲ ਬੈਠ ਗਿਆ ਮੈਂ ਭਰੀ ਬੱਸ 'ਚ ਚਪੇੜ ਮਾਰਤੀ ਉਹਦੇ ਮਤਲਬ ਮੈਨੂੰ ਇੰਨਾ ਗੁੱਸਾ ਆਇਆ ਨਾ ਬਹੁਤ ਜ਼ਿਆਦਾ
ਗਲਤ ਹਰਕਤ ਕੀਤੀ ਸੀ ਉਹਨੇ? ਹਾਂ, ਮੈਂ ਪਟਿਆਲਾ ਤੋਂ ਜਾ ਰਹੀ ਸੀ ਕੁਰਾਲੀ, ਸ਼ਾਇਦ ਉਹ ਗਵਰਨਮੈਂਟ ਜੋਬ 'ਚ ਰਿਟਾਇਰ ਹੋਇਆ ਸੀ। ਉਹਦੀ ਸ਼ਕਲ ਤੋਂ ਤਾਂ ਐਂ ਲੱਗਦਾ ਸੀ, ਉਹਨੇ ਡਰਿੰਕ ਕਰ ਰੱਖੀ ਸੀ। ਮੇਰੇ ਕੋਲ ਬੈਠ ਗਿਆ, ਮੇਰੇ ਕੋਲ ਬੈਗ ਸੀ, ਮੈਨੂੰ ਕਹਿੰਦਾ ਬੈਗ ਮੇਰੇ ਕੋਲ ਫੜਾ ਦਿਉ। ਮੈਂ ਉਹਨੂੰ ਕੋਲ ਫੜਾ ਦਿੱਤਾ, ਮੈਂ ਥੋੜ੍ਹਾ ਔਖੀ ਹੋ ਕੇ ਬੈਠੀ ਸੀ ਸੀਟ 'ਤੇ। ਮੈਨੂੰ ਕਹਿੰਦਾ ਫੜਾ ਦਿਉ, ਬੈਗ 'ਚ ਫੜਾਉਣ ਲੱਗੇ ਨੇ ਬੈਗ, ਮੈਨੂੰ ਨਾ ਗਲਤ ਹਰਕਤ ਕੀਤੀ ਅਤੇ ਰੱਛ ਘੱਟ ਗਿਆ ਸੀ ਬੱਸ ਵਿੱਚ, ਭੀੜ ਘੱਟ ਗਈ ਸੀ। ਅਤੇ ਮੈਂ ਉੱਠ ਕੇ, ਮੈਂ ਕਿਹਾ ਤੂੰ ਇੱਥੋਂ ਪਹਿਲੀ, ਮੈਂ ਉਹਨੂੰ ਪਹਿਲਾਂ ਪਿਆਰ ਨਾਲ ਕਿਹਾ, ਮੈਂ ਕਿਹਾ ਦੇਖ ਵੀਰੇ ਤੂੰ ਇੱਥੋਂ ਉੱਠਣਾ ਕਿ ਦੂਜੀ ਤਰ੍ਹਾਂ ਮੈਂ ਠਾਵਾਂ। ਕਹਿੰਦਾ ਮੈਂ ਨਹੀਂ ਉੱਠਦਾ। ਮੈਂ ਬਹਿ ਗਈ ਚੁੱਪ ਕਰਕੇ, ਮੈਂ ਕਿਹਾ ਕਿਉਂ ਬੱਸ 'ਚ ਜਲੂਸ ਕੱਢਣਾ। ਫਿਰ ਮੈਂ ਦੂਜੀ ਵਾਰ ਫਿਰ ਉਹਨੇ ਮਤਲਬ ਕਿ ਜਦੋਂ ਗਲਤ ਹਰਕਤ ਕੀਤੀ, ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਵੀ ਹਟ ਜਾ, ਮੈਂ ਤੈਨੂੰ ਕਹਿਤਾ ਕਬੀਲਦਾਰ ਘਰ ਦਾ ਲੱਗਦਾ ਤੂੰ, ਮੈਂ ਵੀ ਕਬੀਲਦਾਰ ਨਹੀਂ ਆ, ਵੀ ਚੰਗਾ ਨਹੀਂ ਲੱਗਦਾ, ਬਰੋਬਰ ਦੇ ਨਿਆਣੇ ਆ, ਤੇਰੇ ਵੀ ਹੋਣਗੇ ਮੇਰੇ ਵੀ ਹੋਣਗੇ। ਉਹ ਬੰਦੇ ਨੇ ਫਿਰ ਮਤਲਬ ਕਿ ਡਰਿੰਕ ਕੀਤੀ ਸੀ, ਮੈਂ ਸਮਝ ਗਈ ਵੀ ਡਰਿੰਕ। ਫਿਰ ਜਦੋਂ ਨਹੀਂ ਹਟਿਆ, ਮੈਂ ਉਹਦੇ ਵੱਟ ਕੇ ਚਪੇੜ ਮਾਰਤੀ। ਫਿਰ ਕੰਡਕਟਰ ਆਇਆ, ਕਹਿੰਦਾ ਭੈਣ ਜੀ ਤੁਸੀਂ ਰੋਜ਼ ਦੇ ਸਫ਼ਰ ਕਰਨ ਵਾਲੇ ਆ, ਛੱਡੋ ਪਰੇ, ਰਹਿਣ ਦੋ, ਇਹਨੇ ਤਾਂ ਡਰਿੰਕ ਕੀਤੀ ਆ। ਮੈਂ ਕਿਹਾ ਡਰਿੰਕ ਤਾਂ ਮੈਂ 2 ਮਿੰਟਾਂ 'ਚ ਇਹਦੀ ਦਾਰੂ ਲਾ ਦੂੰ। ਅਤੇ ਚਪੇੜ ਮਾਰ ਕੇ ਫਿਰ ਉਹ ਤਾਕੀ 'ਚੋਂ ਥੱਲੇ ਡਿੱਗੇ, ਫਿਰ ਕੰਡਕਟਰ ਨੇ ਦੁਬਾਰਾ ਬਿਠਾ ਦਿੱਤਾ ਸੀ ਉਹਨੂੰ ਬੱਸ ਵਿੱਚ, ਮੇਰੇ ਤੋਂ ਦੂਰ ਬਿਠਾਇਆ ਸੀ ਫਿਰ। ਚਪੇੜ ਇਹ ਜੀ ਮਾਰੀ ਥੱਲੇ ਡਿੱਗਦਾ? ਹਾਂ, ਉਹ ਸੀਟ 'ਤੇ ਸੀ ਜਿਹੜੀ ਨਾ ਪਿਛਲੀ ਸੀਟ ਆਪਣੀ ਤਾਕੀ ਹੁੰਦੀ ਆ ਬੱਸ ਦੀ, ਉਹਦੇ ਨਾਲ ਹੀ ਬੈਠੇ ਸੀ ਅਸੀਂ। ਅੱਛਾ। ਅਤੇ ਮੈਂ ਮਤਲਬ ਕਿ ਤਾਕੀ ਦੇ ਨਾਲ ਬੈਠੀ ਸੀ, ਉਹ ਬਾਹਰ, ਮੈਂ ਉਹਨੂੰ 2 ਵਾਰੀ ਖੜ੍ਹਾ ਕਰ ਦਿੱਤਾ, ਉਹ ਖੜ੍ਹਾ ਹੋ ਗਿਆ, ਅਤੇ ਫਿਰ ਵੀ ਉਹ ਮਤਲਬ ਆਕਣ ਲੱਗ ਪਿਆ ਜਦ ਮੇਰੇ ਨਾਲ। ਫਿਰ ਮੈਂ ਉਹਦੀ ਚਪੇੜ ਮਾਰਤੀ, ਉਹ ਬੱਸ ਦੀ ਸੀਟ ਤੋਂ ਬਾਹਰ ਚਲੇ ਗਿਆ। ਇੰਦਰ ਸਰ ਨਾਲ ਮੇਰਾ ਲਗਾਤਾਰ, ਸੈਚਰਡੇ ਸੰਡੇ ਉਹਨਾਂ ਨਾਲ ਮੇਰਾ ਸ਼ੂਟ ਹੁੰਦਾ ਆ, ਬਹੁਤ ਵਧੀਆ ਇਨਸਾਨ ਨੇ। ਜੱਟ ਬੀਟ ਸਕੋਡ ਨਾਲ ਮੈਂ ਲਗਾਤਾਰ ਕੰਮ ਕਰ ਰਹੀ ਹਾਂ, AVS ਨਾਲ ਕਰ ਰਹੀ ਹਾਂ, ਅਤੇ ਇਹਨਾਂ ਨਾਲ ਕਰ ਰਹੀ ਹਾਂ, RDH ਮੂਵੀਜ਼ ਨਾਲ, ਜਿਹਨਾਂ ਨਾਲ ਸ਼ਿਵ ਕਮਸ ਸੰਗਤੀਵਾਲ ਤੋਂ ਮੁੰਡਾ, ਉਹਨਾਂ ਨਾਲ ਕਰ ਰਹੀ ਹਾਂ। ਮਤਲਬ ਬਹੁਤ ਅੱਛੇ ਨੇ ਜਿਹੜੇ 4-5 ਚੈਨਲ ਨੇ, ਮਤਲਬ ਮਾਲਵੇ ਦਾ ਕੋਈ ਵੀ ਇੱਦਾਂ ਦਾ ਚੈਨਲ ਨਹੀਂ ਜਿਹੜਾ ਮੈਂ ਨਾ ਕੀਤਾ ਹੋਵੇ ਕੰਮ। ਜਾਂ ਜੱਟ ਸੌਦਾ ਨਮੋਲ ਤੁਹਾਡੇ ਇਲਾਕੇ ਦੇ ਨੇ, ਉਹਨਾਂ ਨਾਲ ਵੀ ਕਰ ਰਹੀ ਹਾਂ, ਤਰਨਾਟ ਨਾਲ ਕੀਤਾ, ਕਾਫੀ ਚੈਨਲ ਨੇ ਜਿਹਨਾਂ ਨਾਲ ਮੈਂ ਲਗਾਤਾਰ ਕੰਮ ਕਰ ਰਹੀ ਹਾਂ। ਬਸ ਆਉਣ ਵਾਲੇ ਟਾਈਮ ਵਿੱਚ ਮੈਂ 2 ਫੀਚਰ ਮੂਵੀ ਵੀ ਕਰ ਰਹੀ ਹਾਂ, ਗੱਲਬਾਤ ਚੱਲ ਰਹੀ ਹੈ ਮੇਰੀ। ਮੈਨੂੰ ਸਾਰੇ ਇਹੀ ਕਹਿ ਦਿੰਦੇ ਨੇ, ਇਹ ਦੂਜੀ ਨਹੀਂ ਤਾਂ ਦੇਵਗਨ ਕਿ ਤੁਸੀਂ ਕਿੱਥੋਂ ਕੱਢ ਲਿਆਂਦੀ ਉਹ ਜਿਹੜੇ ਇੰਦਰ, ਹਾਂ ਇੰਦਰ ਸਰ ਦੇ ਸਾਰੇ ਥੱਲੇ ਇਹੀ ਕਮੈਂਟ ਆਏ ਹੋਏ ਨੇ, ਉਹ ਦੂਜਾ ਬੰਬ ਕਿੱਥੋਂ ਕੱਢ ਲਿਆਂਦਾ ਤੁਸੀਂ, ਨਹੀਂ ਤਾਂ ਦੇਵਗਨ ਦਾ ਡਬਲ ਕਾਪੀ। ਤੇ ਵਧੀਆ ਲੱਗਦਾ ਜਦੋਂ ਲੋਕਾਂ ਦੇ ਪੋਜ਼ਿਟਿਵ ਕਮੈਂਟ ਆਉਂਦੇ ਨੇ। ਕੀ ਬਾਤ ਹੈ, ਹਾਂਜੀ ਭਣੇ, ਥੋੜੀ ਜ਼ਿੰਦਗੀ ਤੋਂ ਸਿੱਖਿਆ ਇਹੀ ਮਿਲਦੀ ਹੈ ਨਾ ਕਿ ਬੰਦਾ ਦੁੱਖ ਤਕਲੀਫਾਂ ਤੋਂ ਹਾਰੇ ਨਾ। ਹਾਂ ਬਿਲਕੁਲ, ਇੱਕ ਦਿਨ ਆਪਾਂ ਉਹ ਚੀਜ਼ਾਂ ਨੂੰ ਹਰਾ ਦਿੰਦੇ ਹੁੰਦੇ ਹਾਂ। ਬਿਲਕੁਲ, ਹਾਰੋ ਨਾ ਤੁਸੀਂ, ਬਸ ਮੈਂ ਤਾਂ ਬਾਕੀ ਲੇਡੀਜ਼ ਨੂੰ ਵੀ ਇਹ ਕਹਿੰਦੀ ਹਾਂ ਵੀ ਜੇ ਤੁਹਾਡੇ ਵਿੱਚ ਕੋਈ ਕਲਾ ਹੈ, ਜ਼ਰੂਰੀ ਨਹੀਂ ਵੀ ਐਕਟਿੰਗ ਵਾਲੀ ਆ, ਤੁਹਾਡੇ ਵਿੱਚ ਲਿਖਣ ਦੀ ਆ, ਐਕਟਿੰਗ ਦੀ ਆ, ਸਿੰਗਿੰਗ ਦੀ ਆ, ਹੋਰ ਸਿਲਾਈ ਕਢਾਈ ਦੀ, ਤੁਸੀਂ ਉਹ ਕੰਮ ਕਰੋ, ਤੁਸੀਂ ਡਰੋ ਨਾ, ਦੱਬ ਕੇ ਨਾ ਰਹੋ। ਚਾਹੇ ਤੁਸੀਂ ਪਿੰਡ 'ਚ ਵੀ ਕੋਈ ਕੰਮ ਕਰਨਾ, ਹੁਣ ਮੈਂ ਪਿੰਡ 'ਚ ਜੋਬ ਕੀਤੀ ਆ, ਪਿੰਡ 'ਚ ਮਨਿਆਰੀ ਸਟੇਸ਼ਨਰੀ ਦੀ ਦੁਕਾਨ ਕੀਤੀ ਆ, ਪਿੰਡ 'ਚ ਸਰਪੰਚੀ ਕੀਤੀ ਆ, ਪਿੰਡ 'ਚ ਵੀ ਤੁਸੀਂ ਕੰਮ ਕਰ ਸਕਦੇ, ਜ਼ਰੂਰੀ ਥੋੜ੍ਹੀ ਵੀ ਔਰਤਾਂ ਨੇ ਬਾਹਰ ਨਿਕਲ ਕੇ ਕੰਮ ਕਰਨਾ, ਤੁਸੀਂ ਆਪਣੇ ਪਿੰਡ 'ਚ। ਪਰ ਲੋਕਾਂ ਦੇ, ਆਪਣੇ ਪਿੰਡਾਂ ਦਾ ਨਜ਼ਰੀਆ ਜਾਂ ਸੋਚ ਹੀ ਇੱਦਾਂ ਦੀ ਆ ਵੀ ਜਿਹੜੀ ਔਰਤ ਉਹ ਅੱਗੇ ਵਧਣ 'ਚ ਝਿਜਕਦੀ ਹੈ, ਉਹ ਮਤਲਬ ਕਿ ਲੋਕ ਹੀ ਨਹੀਂ ਉਹਨਾਂ ਨੂੰ ਅੱਗੇ ਵਧਣ ਦਿੰਦੇ। ਜੇ ਤਾਂ ਘਰੋਂ ਸਪੋਰਟ ਮਿਲਦੀ ਆ ਫਿਰ ਤਾਂ ਠੀਕ ਆ, ਜੇ ਇਹਨੂੰ ਘਰੋਂ ਸਪੋਰਟ ਨਹੀਂ ਮਿਲਦੀ ਫਿਰ ਉਹ ਤਾਂ ਜਨਾਨੀ ਫਿਰ ਘਰ ਜੋਗੀ ਰਹਿ ਜਾਂਦੀ ਆ। ਕੀ ਬਾਤ ਹੈ, ਬਹੁਤ ਸੋਹਣੀਆਂ ਗੱਲਾਂ ਕਰਦੇ ਹੋ ਭੈਣੇ, ਤੁਸੀਂ ਸਾਨੂੰ ਸਮਾਂ ਦਿੱਤਾ ਹੈ ਨਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਥੈਂਕ ਯੂ ਸੋ ਮੱਚ। ਇਹ ਸਾਡੇ ਨਾਲ ਕੁਲਦੀਪ ਦੁਸਾਂਝ ਹੋ ਰਹੀ ਸੀ, ਜਿਨ੍ਹਾਂ ਦੀ ਇੰਟਰਵਿਊ ਤੁਹਾਨੂੰ ਦਿਖਾਈ ਕਿ ਔਰਤ ਦੇ ਉੱਤੇ ਬਹੁਤ ਕੁਛ ਇਹਨੇ ਝੱਲੇ ਆਪਦੇ, ਹੈ ਨਾ, ਤਨ 'ਤੇ ਹੰਢਾਇਆ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਅੱਜ ਵੀ ਇਹਨਾਂ ਦੇ ਬੋਲ 'ਚ ਉਨਾ ਕੁ ਜਜ਼ਬਾ ਜਨੂੰਨ ਝਲਕਦਾ ਕਿ ਸੱਚੀ ਇਹ ਬਹੁਤ ਬੇਬਾਕ ਨੇ, ਪਰ ਕਿਸਮਤ ਤੋਂ ਵੀ ਨਹੀਂ ਹਾਰੇ। ਕਿਸਮਤ ਨੇ ਹਰਾਉਣਾ ਚਾਹਿਆ, ਹਾਲਾਤਾਂ ਨੇ ਹਰਾਉਣਾ ਚਾਹਿਆ, ਆਮ ਲੋਕਾਂ ਨੇ ਹਰਾਉਣਾ ਚਾਹਿਆ, ਪਰ ਉਹਨਾਂ ਚੀਜ਼ਾਂ ਤੋਂ ਕਦੇ ਵੀ ਇਹ ਡੋਲੇ ਨਹੀਂ। ਸ਼ਾਇਦ ਤਾਂ ਹੀ ਇਹੋ ਜਿਹੇ ਮੁਕਾਮ 'ਤੇ ਬੈਠੇ ਆ, ਤਾਂ ਹੀ ਇਹਨਾਂ ਨੂੰ ਜਿੰਨੇ ਕੁ ਲੋਕ ਵੀ ਜਾਣਦੇ ਆ, ਦੇਖਦੇ ਇਹਨਾਂ ਨੂੰ, ਉਹ ਇਹਨਾਂ ਦੇ ਕਰੈਕਟਰ ਨੂੰ ਵੀ ਜਾਣਦੇ ਹੋਣਗੇ ਅਤੇ ਇਹਨਾਂ ਦੇ ਕਿਰਦਾਰ ਜੋ ਫਿਲਮਾਂ 'ਚ ਕਰਦੇ ਉਹਨਾਂ ਨੂੰ ਵੀ ਜਾਣਦੇ ਹੋਣਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ, ਅਤੇ ਭੈਣ ਹੋਰਾਂ ਦੀ ਹੌਸਲਾ ਅਫਜ਼ਾਈ ਲਈ ਚੰਗੇ ਚੰਗੇ ਕਮੈਂਟ ਜ਼ਰੂਰ ਕਰਿਓ ਕਿ ਇੱਕ ਔਰਤ ਕੀ ਕੁਛ ਕਰ ਸਕਦੀ ਹੈ ਜੇਕਰ ਉਹ ਦਲੇਰ ਹੋਵੇ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਕੰਨ ਪੰਜਾਬੀ।